सब ते उच्चा रैन दिनस किस गावो रे, गुरु प्रसाद मेरे मन बसिया, जो मांगो सो पावो रे, हमरा ठाकुर सब ते उच्चा रैन दिनस किस गावो रे। ਤੁਸੀਂ ਸਾਰੇ ਬੈਠੇ ਹੋ, ਇੱਕ ਵਾਰੀ ਆਪਣੇ ਅੰਦਰ ਚਿੱਤ ਤੋਂ ਇੱਕ ਵਾਰੀ ਧਿਆਨ ਕਰਕੇ ਜ਼ਰੂਰ ਦੱਸਣਾ ਤੁਹਾਡਾ ਠਾਕੁਰ ਕੌਣ ਹੈ। ਠਾਕੁਰ ਪਤਾ ਕਿਹਨੂੰ ਕਹਿੰਦੇ? ਮਾਲਕ। ठाकुर नाम फिर परमात्मा का रखे गया। ठाकुर कौन है? कोई नहीं बोलते ठाकुर ही कोई नहीं। दसो ठाकुर कौन है? बोलो गुरु जी। तो फिर एक ध्यान रखियो जे इधर उधर ना जाए, ना अपने चित ख्याल अंदर लेके जाया तो ना किसी होर पास जाया। समझ आनी तो इस गल, हमारा ठाकुर सब ते उच्चा। हुण ये गल तां कही गई कि उन्होंने अपना मालक बनाया, उसकी आराधना की थी। आराधना करते हैं रंग देखते रहे, जब वे बेअंत रंग देखिए तो नाल सारी दुनिया भी देख चुकी, तो जो वे रंग देखे तो वह जो रंग कदी ना देखे तो बोल उठे हमारा ठाकुर सब तेरे सारे ठाकुर। बहुत सारे कितने लोग हैं उनको ऊपर ले आओ। कोई किसी का मालक, कोई कोई किसी का मालक, कोई बहुत सारे। अंदर आवाज आ रही है। आप अपने गल कर इस लाइन के बीच अपने आप का ही जरूरी, बाकी किसी का जरूरी नहीं। बैठा है थोड़े नाल चलन वाला है, थोड़े नाल रहिंदा है कोई, वो की करना उन्हें ये उसका फैसला है, पर थोड़ा अपना एक अलग फैसला है। तुसी की करोगे? ਤੁਸੀਂ ਕਿਹੜੇ ਪਾਸੇ ਜਾਣਾ? ਆਪਣਾ ਮਾਲਕ ਕਿਹਨੂੰ ਬਣਾਉਣਾ? ਇਹ ਤੁਹਾਡਾ ਆਪਣਾ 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 ਫੈਸਲਾ। ਇਹਦੇ ਵਿੱਚ ਮੈਂ ਪਹਿਲਾਂ ਕਿਹਾ ਕਿ ਕੋਈ ਕਿਸੇ ਦੀ ਹਿੱਸੇਦਾਰੀ ਨਹੀਂ ਤੇ ਕੋਈ ਦੂਸਰੇ ਦੇ ਨਾਲ ਕੋਈ ਸਾਂਝੀਦਾਰੀ ਨਹੀਂ, ਇਹ ਆਪਣਾ ਆਪਣਾ ਚੱਲਦਾ। ਅੰਦਰ ਬੈਠ ਜਾ। ਜਿਸ ਦਿਨ ਦੁਨੀਆਂ ਤੇ ਆਇਆ ਸੀ ਤੁਹਾਡੇ ਨਾਲ ਕੌਣ ਆਇਆ ਸੀ? ਕੋਈ ਆਇਆ ਸੀ ਤੁਹਾਡੇ ਨਾਲ? ਜਿਸ ਦਿਨ ਜਾਣਾ ਹੈ ਕੋਈ ਚੱਲੇਗਾ ਨਾਲ ਤੁਹਾਡੇ? ਆ ਚੱਲੀਏ ਯਾਰ, ਮੈਨੂੰ ਤਾਂ ਡਰ ਲੱਗਦਾ ਅੱਗੇ ਕਿਸ ਤਰ੍ਹਾਂ ਜਾਣਾ ਹੈ। ਮਾਲਕ ਨਾਲ ਚੱਲਣਾ ਮੈਂ ਤੁਹਾਡਾ ਆਪਣਾ ਕੱਲਿਆ। ਇਹ ਬੱਚੇ ਨੀਚੇ ਕਰੋ। ਜਦੋਂ ਇਹ ਦੇਖਿਆ ਉਹਨਾਂ ਨੇ ਇਹਨਾਂ ਵਰਗਾ ਮੈਂ ਕੋਈ ਨਹੀਂ ਦੇਖਿਆ ਤਾਂ ਬੋਲ ਉੱਠੇ ਕਹਿੰਦੇ ਹਮਰਾ ਠਾਕੁਰ ਸਭ ਤੇ ਉੱਚਾ ਰਹਿਣ ਦਿਨਸ ਤਿਸ ਗਾਵੋ ਰੇ, ਮੈਂ ਉਹਦੇ ਦਿਨ ਰਾਤ ਗੁਣ ਗਾਣਾ, ਮੈਨੂੰ ਸਿਰਫ ਉਹ ਹੀ ਦਿਸਦਾ ਹੈ, ਮੈਂ ਸਿਰਫ ਉਹਦੇ ਹੀ ਗੁਣ ਗਾਣਾ, ਮੈਂ ਕਿਸੇ ਹੋਰ ਤੋਂ ਯਾਦ ਵੀ ਨਹੀਂ ਕਰਦਾ, ਮੈਂ ਕਿਸੇ ਹੋਰ ਨਾਲ ਗੱਲਾਂ ਵੀ ਨਹੀਂ ਕਰਦਾ,
मैं एक दे उते निर्भर, मैं एक अपना बनाया है, 2 4 6 8 मैं एक बनाया उन्हों में अपना ठाकुर बना लिया, तो उदे में दिन रात गुण गाना है। जदों ते हर वेले याद नहीं आउंदा रहे, जिसनों याद बहुत करोगे ना तो जिन्हों अपना मालक बना लोगे, मालक का काम देना, जेड़ा मालक बनाना है उसका काम लेना, ये भी कदर ना हूँ उसका काम देना। बाप गरीब हो गए, बाप अमीर हो गए, वो किन्ना भी गरीब हो गए, जेड़ा बाप वो जिन्ना हो सकता है अपने बच्चियां में उन्ना दिंदा है, जिन्ना हो सकता है दिंदा। सपना का फोन साइलेंट करो, सपना का मां प्यो आप है, आपे सार करे, आपे सेवा लाए, आपे बख्श, सब ना का मां प्यो आप है। तो जिन ठाकुर असि अपना बनाया है, जिन मालक बनाया वो सब का नाम बाप है। वो सब नू दिता, जदों ओदी याद विच रहिंदे आ, ओनू याद करदे रहिंदे आ हर वेले, ओदे नाल इन टच रहिंदे आ। तुसी दुनिया दे सारे काम करो, तुहानू कोई नहीं रोकदा, ना तुसी रुकणा। जो तुहाडे फर्ज ने ओह सारे अपने दुनियावी घर दे फर्ज ने सारे दुनिया करो। प्लीज अपना अपना फोन साइलेंट पे रखो। पता लगे मैनू तो किन्ने साल हो गए ये लाइन सुनदिया, पर किसे नु समझ नहीं आई कि फोन अज थोड़ा जिहा साइलेंट चले, बड़े साल हो गए मैनू, अजे तक असी इतनी पढ़ाई भी नहीं कीती, होर अगे की कर। सो सपना दा मां प्यो आप, ये सारे दे मां बाप है, ये साडे मालक जिहदे बना ले ओहदे मालक ये गल ध्यान रखो। जिहड़ा जे कच्चा है नहीं बनाया ओहते कोई रखवा नहीं, ओहते कोई रखिया नहीं, मालक ओहदी रखिया करदा है जिहड़ा ओहदे हाथ विच होवे, मालक ओहदी रखिया करदा। बेशक उन्हें 84 लाख जून ते उन्हें गिनती कर लो, नहीं तुसी कर सकते, इन्नी जीव बना के रख छे उन्हें, पर रखिया ओदी करता है, हिफाजत ओदी करता है जेड़ा ओदे हाथ विच आ जाए, बाकी नूं छड के वेखदा है, ओ वेखी जाता है, कहिंदा तेरा जो दिल करदा तू कर, ਉਹਦਾ ਫਲ ਜੋ ਤੈਨੂੰ ਮਿਲਦਾ ਤੂੰ ਬੈਠ ਕੇ ਭੁਗਤ, ਮੈਂ ਕਹਿੰਦੇ ਵਿੱਚ ਕੁਛ ਨਹੀਂ ਕਰਾਂਗਾ, ਜੋ ਤੂੰ ਕੀਤਾ ਹੈ ਉਹ ਲੈ ਲੈ, ਮੈਂ ਕਹਿੰਦੇ ਵਿੱਚ ਕੁਛ ਨਹੀਂ ਕਰਾਂਗਾ। ਗੁਰੂ ਜੀ ਅਕਸਰ ਕਹਿੰਦੇ ਸੀ ਵੇਖਣ ਆਇਓ ਜਗਤ ਤਮਾਸ਼ਾ ਆ ਲੈ ਬੋਲੋ, ਮੈਂ ਤਾਂ ਤੁਹਾਡੇ ਲੋਕਾਂ ਦਾ ਤਮਾਸ਼ਾ ਵੇਖਦਾ, ਤੁਸੀਂ ਕੀ ਕਰਦੇ, ਮੈਂ ਉਹਦਾ ਜਿਹੜਾ ਮੇਰਾ, ਮੈਂ ਉਹਦਾ, ਇਹਦੇ ਵਿੱਚ ਕੋਈ ਸ਼ੰਕਾ ਨਹੀਂ, ਮੰਨੋ ਜਾਂ ਨਾ ਮੰਨੋ ਤੁਹਾਡੀ ਮਰਜ਼ੀ, ਪਰ ਯਾਦ ਰੱਖੋ ਜੀ ਜਿਹੜਾ ਉਹਦਾ ਬਣ ਗਿਆ ਉਹ ਉਹਨਾਂ ਦਾ ਵੀ ਬਣ ਗਿਆ। ਫਿਰ ਰੱਖਿਆ ਕਮੀਆਂ ਉਹ ਸਭ ਫਿਰ ਪੂਰੀਆਂ ਕਰ,
ਐਵੇਂ ਅਸੀਂ ਆਪਣੇ ਚਿੱਤ ਖਿਆਲਾਂ ਨਾਲ ਪਤਾ ਨਹੀਂ ਕੀ ਕੀ ਆਪਣੇ ਅੰਦਰ ਅਸੀਂ ਖਿਆਲ ਬਣਾਉਂਦੇ ਰਹਿੰਦੇ ਅਸੀਂ ਆ ਗਏ ਹਾਂ ਤੇ ਇਹੋ ਜਿਹਾ ਅਸੀਂ ਚਲੇ ਗਏ ਤੇ ਇਹੋ ਜਿਹਾ ਸਭ ਆਪਣੇ ਮਨ ਖਿਆਲਾਂ ਨਾਲ ਬਣਾਉਂਦੇ ਫਿਰਦੇ ਪਰ ਉਹਦੀ ਪੜ੍ਹਾਈ ਵੀ ਕਦੇ ਕਦੇ ਸੁਣਿਆ ਨਹੀਂ ਉਹਦੇ ਅਸੂਲ ਕੀ ਨੇ ਉਹਦੇ ਤਰੀਕੇ ਕੀ ਨੇ ਅਸੀਂ ਕਿਸ ਤਰ੍ਹਾਂ ਚੱਲਣਾ ਆਪਣੇ ਠਾਕੁਰ ਨਾਲ ਮਾਲਕ ਨਾਲ ਆਪਣੇ ਨਾਲ ਕਿਸ ਤਰ੍ਹਾਂ ਚੱਲਣਾ ਨਹੀਂ ਕੀਤੀ ਪੜ੍ਹਾਈ ਇਹੀ ਪੜ੍ਹਾਈ ਇੱਥੇ ਜੇ ਧਿਆਨ ਨਾਲ ਸੁਣ ਕੇ ਲੈ ਲਏ ਤੇ ਉਹਨੂੰ ਵਿਚਾਰ ਕੇ ਚੱਲੇ ਤਾਂ ਫਿਰ ਤੁਸੀਂ ਇਮਤਿਹਾਨ ਜਦੋਂ ਕਿਤੇ ਪੈ ਗਿਆ ਤੇ ਪਾਸ ਹੋ ਜਾਓਗੇ ਤੇ ਸਭ ਕੁਛ ਲੈ ਜਾਓਗੇ ਫਿਰ ਇਹ ਗੁਰ ਪ੍ਰਸਾਦ ਮੇਰੇ ਮਨ ਵਸਿਆ ਜਦੋਂ ਤੁਸੀਂ ਉਹਨੂੰ ਮੰਨ ਕੇ ਚੱਲੋਗੇ ਆਪਣਾ ਬਣਾ ਕੇ ਚੱਲੋਗੇ ਤੇ ਗੁਰ ਪ੍ਰਸਾਦ ਕਿਹਨੂੰ ਕਹਿੰਦੇ ਫਿਰ ਗੁਰੂ ਇੱਕ ਜੋ ਵੀ ਦਿੰਦਾ ਹੈ ਇੱਕ ਪ੍ਰਸ਼ਾਦ ਰੂਪ ਦਿੰਦਾ ਹੈ ਸਭ ਤੋਂ ਵੱਡੀ ਪ੍ਰਸ਼ਾਦ ਕੀ ਕਿ ਉਹ ਆਪ ਤੁਹਾਡੇ ਅੰਦਰ ਹਾਜ਼ਰ ਨਾਜ਼ਰ ਹੋ ਜਾਂਦਾ ਇਸ ਤੋਂ ਵੱਡਾ ਪ੍ਰਸ਼ਾਦ ਦੁਨੀਆ ਚ ਖਾਣ ਵਾਲੇ ਪ੍ਰਸ਼ਾਦ ਬਹੁਤ ਉਹ ਇੱਥੇ ਸਰੀਰ ਤੱਕ ਸੀਮਤ ਰਹਿੰਦਾ ਮਨ ਕੇ ਚੱਲ ਲੈ ਦੇ ਦੁਖੀ ਹੈ ਸਰੀਰ ਦੁਖੀ ਨਹੀਂ ਦਵਾਈ ਕੰਮ ਕਰ ਬੜਾ ਦਾ ਪ੍ਰਸ਼ਾਦ ਖਾ ਲਿਆ ਦੁਨੀਆ ਖਾਂਦੀ ਠੀਕ ਹੁੰਦੀ ਹੈ ਪਰ ਇੱਥੇ ਤੱਕ ਰਹਿ ਜਿਹੜਾ ਉਹ ਪ੍ਰਸ਼ਾਦ ਹੈ ਜਦੋਂ ਯਾਦ ਕਰਨਾ ਹਮਰਾ ਠਾਕੁਰ ਸਭ ਤੇ ਉੱਚਾ ਰਹਿਣ ਦਿਨਸ ਤਿਸ ਗਾਵੋ ਗਾਵੋ ਕੀ ਗਾਵੋ ਉਹਦੀਆਂ ਸਿਫਤਾਂ ਗਾਓ ਜੋ ਵੇਖਿਆ ਉਹ ਬੋਲੋ ਤੇ ਜੇ ਤੇ ਵੇਖਿਆ ਨਹੀਂ ਤੇ ਕੀ ਗਾਓਗੇ ਕੁਛ ਵੀ ਨਹੀਂ ਗਾਓ ਤੇ ਯਾਦ ਕੀਤਾ ਹੈ ਤੇ ਤੁਸੀਂ ਕਈ ਕੁਛ ਦੇਖੋਗੇ ਤੁਹਾਨੂੰ ਵਿਖਾਣਗੇ ਤੁਸੀਂ ਫਿਰ ਉਹਨਾਂ ਦੇ ਉਹ ਗੁਣ ਗਾਓ ਤੇ ਜਦੋਂ ਗੁਣ ਗਾਣੇ ਤੇ ਉਦੋਂ ਖੁਸ਼ ਹੋ ਕੇ ਤੁਹਾਨੂੰ ਉਹਨਾਂ ਨੇ ਆਪਣਾ ਆਪੂ ਤੁਹਾਨੂੰ ਦੇ ਦੇਣਾ ਮੇਰੇ ਮਨ ਵਸਿਆ ਹੁਣ ਤੇ ਮਨ ਚ ਕੁਛ ਹੋਰ ਹੀ ਵਸਿਆ ਰੋਜ਼ ਦੇਖਦੇ ਹੋ ਤੁਸੀਂ ਪਹਿਚਾਣ ਆਪਣੇ ਮਨ ਦੀ ਨਹੀਂ ਕਰ ਸਕਦੇ ਇੱਥੇ ਤਾਂ ਬੜੀ ਹੈਰਾਨੀ ਦੀ ਗੱਲ ਹੈ ਤੁਸੀਂ ਆਪਣੀ ਪਹਿਚਾਣ ਆਪਣੇ ਮਨ ਦੀ ਕੀ ਪਹਿਚਾਣ ਤੁਸੀਂ ਉਹਨੂੰ ਨਹੀਂ ਦੇਖ ਸਕਦੇ ਕਰ ਨਹੀਂ ਸਕਦੇ ਉਹ ਕੀ ਕਹਿੰਦਾ ਹੈ ਬਸ ਗੁਲਾਮਾਂ ਨੂੰ ਉਹ ਜੋ ਕਹਿੰਦਾ ਹੈ ਉਹ ਕਰਦਾ ਸੋਚਦੇ ਨਹੀਂ ਕਰਦਾ ਇਸੇ ਤਰ੍ਹਾਂ ਹੀ ਚੱਲਦਾ ਤੁਹਾਨੂੰ ਇੱਕਦਮ ਸਮਝ ਨਹੀਂ ਆਉਣਾ ਪਰ ਤੁਸੀਂ ਇਸੇ ਤਰ੍ਹਾਂ ਹੀ ਚੱਲਦੇ ਸਾਰੇ ਚੱਲਦੇ ਉਹ ਜੋ ਮਨ ਕਹਿੰਦਾ ਤੁਸੀਂ ਤੁਰ ਪੈਂਦੇ ਉਸ ਕੰਮ ਕਰਨ ਵਾਸਤੇ ਕਈ ਵਾਰੀ ਕੋਈ ਆਵਾਜ਼ ਮਾਰਦਾ ਤਾਂ ਇਤਨਾ ਜ਼ੋਰ ਪਿਆ ਤਾਂ ਠਹਿਰ ਜਾਂਦਾ ਮੈਂ ਕੰਮ ਚੱਲਿਆ ਕਰਕੇ ਆਇਆ ਕਿਉਂ ਉਹਦਾ ਹੁਕਮ ਬੜਾ ਤਕੜਾ ਹੋ ਚੁੱਕਾ ਤੁਹਾਡੇ ਉੱਤੇ ਬੜਾ ਸਵਾਰ ਹੋ ਚੁੱਕਾ ਕੰਮ ਜਦੋਂ ਮਨ ਦੇ ਵਿੱਚ ਉਹ ਵਸ ਗਿਆ ਤਾਂ ਫਿਰ ਮਨ ਉਹ ਮੰਗ ਨਹੀਂ ਕਰੇਗਾ ਜੋ ਰੋਜ਼ ਤੁਹਾਡੇ ਕੋਲੋਂ ਪੂਰੀ ਕਰਵਾਉਂਦਾ ਤੁਹਾਡੇ ਵਾਸਤੇ ਨਹੀਂ ਮੰਗੋ ਤੁਸੀਂ ਆਪਣੇ ਵਾਸਤੇ ਪੂਰੀ ਨਹੀਂ ਕਰਦੇ ਇਹ ਜ਼ਬਾਨ ਖਾਣ ਵਾਸਤੇ ਕੋਈ ਇੱਕ ਨਾਮ ਦੀ ਚੀਜ਼ ਮੰਗਦੀ ਹੈ ਤੁਸੀਂ ਉਹਨੂੰ ਦਿੰਦੇ ਦਿੰਦੇ ਹੋ ਪੂਰੀ ਕਰਦੇ ਹੋ ਚਾਹੇ 20 ਕਿਲੋਮੀਟਰ ਕਾਰ ਚਲਾ ਕੇ ਸਕੂਟਰ ਚਲਾ ਕੇ ਨਾ ਜਾਣਾ ਪਵੇ ਬੈਠੇ ਬਿਠਾਏ ਹੋਏ ਜਾਂਦੇ ਹੋ ਲਿਆਉਂਦੇ ਹੋ ਕੁਝ ਸੈਕਿੰਡ ਵਾਸਤੇ ਉਹ ਆਪਣਾ ਸਵਾਦ ਦੇ ਜੋ ਨਹੀਂ ਮੰਗ ਕੁਝ ਸੈਕਿੰਡ ਵਾਸਤੇ ਆਪਣੇ ਤੇ ਰੱਖਦੀ ਹੈ ਉਹ ਇੱਕ ਸਵਾਦ ਲੈਂਦੀ ਹੈ ਤੇ ਠੱਪ ਕਰਕੇ ਅੰਦਰ ਭੇਜ ਉਹ ਰੱਖਦੀ ਵੀ ਨਹੀਂ ਆਪਣੇ ਤੇ ਨਹੀਂ ਰੱਖਦੀ ਉਹ ਅੰਦਰ ਭੇਜ ਬਸ ਮੈਂ ਸਵਾਦ ਲੈ ਲਿਆ ਇੰਨੇ ਸਮੇਂ ਵਾਸਤੇ ਤੁਸੀਂ ਕਿੰਨੇ ਦਿਨਾਂ ਕਿੰਨੀ ਕਿੰਨਾ ਟਾਈਮ ਲਾਇਆ ਇਹ ਨਹੀਂ ਗੁਲਾਮੀ ਸਾਡਾ ਮਨ ਇਹ ਮਨ ਦੇ ਹਿੱਸੇ ਨੇ
नौ इंद्रियां में हर इंसान भी है। ये नौ इंद्रियां में एक मन कहेंगे ते ये नौ दिया नौ अपनी इच्छा पर पूरी कराने ले 24 घंटे कोई ना कोई उठ के तो हुक्म कर दी देते ते तो सी हुक्म कुछ कर दे फिर तो अटा ठाकुर कौन होया मन उदय बोला पर उन्हें दिता की तो मन उन्हें की दिता था मन जबान ने कुछ खान ली मंग लिया उथों जिथों लियांदा उहदे विच खराबी सी स्वाद तो उही रहिंदा स्वाद नहीं बिगड़िया पर उहदे विच खराबी आ गई इनफेक्शन आ गई उन्हें स्वाद लैके ते अंदर भेज दिता पेट के अंदर इनफेक्शन पल गई ते पेट दर्द पै गई वमटिंग शुरू हो गई तन पीड़ा शुरू हो गई ते डॉक्टर को दौड़े ते वो कहता जी फूड पॉइजन हो गई हुण तुहानू दाखल करना पएगा 5 दिन तुहाडा ट्रीटमेंट करांगे इहनू कंट्रोल करके ते फिर घर भेजांगे हुण सारा शरीर जिहड़ा ना दर्द नाल भर गया सारा शरीर पूरा तकलीफ नाल भर गया कदे याद करो जिहनू इह होईआं अक्सर सब हो जांदीआं एक गल याद करो पेट फट के बह गए शरीर फट के बह गए मेरा याद करो कि जबान में दर्द हुई सी कभी जबान में दर्द नहीं अपना स्वाद लेके सारा शरीर पंगे च पा जा तड़फदा फिर मैं अपनी तेरे को इच्छा पूरी करा ली ऐ पहले फिर हर इंद्री यह कुछ पल का स्वाद है लिया गल खत्म कर दी बाद में पछताते रहो जो मैं कीता है ठीक ता करके महाराज ये बार बार चेतावनियां देते गुरु प्रसाद मेरे मन वसिया मन विच जड़ा है वो गुरु नूं वसाउण की कोशिश करो वो तां वसणा जे उहनां नूं दिन रात रहण नूं पहिलां सत्य सिखाओ जे दिन रात चेते करो वो तां वसणा एमें फर्ज पूरा करना नामी फर्ज कहिंदे नाम कीता वै अपना फर्ज पूरा किसे देखिया मैं कते सुनिया चलो जो गुरु जी हो कर लेते हैं चित ख्याल कहते और पास ते 10 मिनट बैठ के तो गुरु जी कर लिया ते तो सिखाना ले मैं आज जो खिलाना कुछ बियो बीज पत ले गए अब क्यों को कुबेता 100% बीज बोओगे ते पत्ते बार होंगे ते जे 100% नहीं ਜੇ 50% ਦਾਲ ਕਹਿੰਦੇ ਬੀਜ ਨੂੰ ਅਨਾਜ ਨੂੰ ਦੋ ਪਾੜ ਕਰ ਦਿਓ ਉਹਨੂੰ ਕਹਿੰਦੇ ਆ ਦਾਲ ਜੇ 50-50 ਕਰਕੇ ਤੁਸੀਂ ਬੀਜ ਦਿਓਗੇ ਬੀਜ 100% ਪੂਰਾ ਨਹੀਂ ਬੀਜਿਆ ਤੇ ਜੇ ਪਰਸੈਂਟੇਜ ਘੱਟ ਗਈ ਬੀਜ ਅਗਰ ਤੁਸੀਂ ਸਾਬਤ ਨਹੀਂ ਹੋਵੇ ਤੁਸੀਂ ਕਿਸੇ ਮਾਲੀ ਨੂੰ ਪੁੱਛੋ ਕਿਸਾਨਾਂ ਨੂੰ ਪੁੱਛੋ ਇਦਾਂ ਦੇ ਮਿਸਾਲ ਬਹੁਤ ਮਹਾਰਾਜ ਨੇ ਸਭ ਨੇ ਦਿੱਤੇ ਨੇ ਕਿਤੇ ਮਾੜਾ ਬੀਜ ਹੋਵੇ ਸੁਕੜਿਆ ਜਿਹਾ ਹੋਵੇ ਉਹਦੇ ਚ ਪੂਰੀ ਤਾਕਤ ਨਾ ਹੋਵੇ 100% ਪੂਰਾ ਨਾ ਹੋਵੇ ਉਹ ਵੀ ਨਹੀਂ ਉੱਗਦਾ ਮਾਲੀ ਤੁਹਾਡੇ ਘਰਾਂ ਦੇ ਵਿੱਚ ਆਉਂਦੇ ਉਹ ਕਹਿੰਦਾ ਜੀ ਬੀਜ ਬੀਜ ਕੇ ਫਲਾਵਰ ਦੇ ਪੌਦੇ ਬੀਜ ਜਾਂਦਾ ਤੇ ਵਿੱਚੋਂ ਕਈ ਥਾਂ ਖਾਲੀ ਰਹਿ ਜਾਂਦੇ ਉੱਥੇ ਉੱਗਦਾ ਹੀ ਨਹੀਂ ਉਹ ਬੀਜ ਪੂਰਾ ਉਹਨੂੰ ਪੁੱਛੋ ਇੱਥੇ ਕਿਉਂ ਨਹੀਂ ਉੱਗੇ ਉਹ ਦੱਸੇਗਾ ਤੁਹਾਨੂੰ ਕਿ ਵਿੱਚ ਬੀਜ ਕਈ ਐਸੇ ਨੇ ਉਹ ਕਮਜ਼ੋਰ ਨੇ ਉਹ ਪੂਰੇ 100% ਨਹੀਂ ਹੈ ਉਹ ਨਹੀਂ ਹੋ ਉਹ ਰਹਿ ਅਸੀਂ ਵੀ ਰਹਿ ਆਏ ਸਾਡੇ ਅੰਦਰ ਉਹ ਚੀਜ਼ ਪੂਰੀ ਨਹੀਂ ਹੈ ਕਿਸੇ ਵੀ ਗੱਲ ਦੀ ਪੂਰੀ ਨਹੀਂ ਹੈ ਜੀਵਨ ਰਿਸ਼ਤਿਆਂ ਦੇ ਵਿੱਚ ਦੀ ਪੂਰੀ ਨਹੀਂ ਹੈ ਰਿਸ਼ਤੇ ਵੀ ਸਾਡੇ 100% ਪੂਰੇ ਦਾ ਤਾਕਤ ਵਿੱਚ ਨਹੀਂ ਅਸੀਂ ਇੱਕ ਦੂਜੇ ਨਾਲ ਬੜੇ ਕਮਜ਼ੋਰ ਹਾਂ ਸ਼ੱਕ ਕਰਦੇ ਹਾਂ
ਪਸੰਦ ਕਰਦਾ ਰਹੇ ਹਾਂ 100% ਪਸੰਦ ਕੀਤਾ ਹੋਵੇ ਤਾਂ ਵੇਖੋ ਕਿਤਾ ਨਾ ਰਿਸ਼ਤੇ ਚੱਲਦੇ ਅੱਜ ਤੇ ਪਤਾ ਹੀ ਨਹੀਂ ਲੱਗਦਾ ਕਿੰਨੇ ਪਾਸਿਆਂ ਤੋਂ ਅਸੀਂ ਸਭ ਪਾਸਿਆਂ ਤੋਂ ਅਸੀਂ ਪੂਰੇ ਨਹੀਂ ਸਾਨੂੰ ਕਿਸੇ ਵੀ ਪਾਸੇ ਤੋਂ ਕੁਛ ਨਹੀਂ ਮਿਲਦਾ ਕਈ ਤੇ ਆਪਣੇ ਜੀਵਨ ਦੀ ਗੱਡੀ ਘਸੀਟਦੇ ਹੀ ਪਏ ਚੱਲਦੇ ਹੀ ਪਏ ਘਸੀਟਦੇ ਪਏ ਉਹ ਕਹਿੰਦੇ ਗੱਲ ਪੈ ਗਿਆ ਢੋਲ ਵਜਾਉਣਾ ਹੀ ਪੈਣਾ ਇਸ ਜਿੰਦਗੀ ਵਿੱਚ ਚਲਾਉਣਾ ਪੈਣਾ ਪਰ ਖੁਸ਼ਹਾਲੀ ਕੋਈ ਨਹੀਂ ਇਹ ਸਭ ਗੱਲਾਂ ਤਾਂ ਹੀ ਨੇ ਜਦੋਂ ਆਪਣੇ ਵਿੱਚ ਬਹੁਤ ਕਮੀਆਂ ਹੋਣ ਠਾਕੁਰ ਸਭ ਤੋਂ ਉੱਚਾ ਆਪਣਾ ਤਾਂ ਹੀ ਪਹਿਚਾਣ ਹੋਏਗੀ ਜੇ ਉਹਨੂੰ ਯਾਦ ਕਰਾਂਗੇ ਉਹਦੇ ਜਲਵੇ ਦੇਖਾਂਗੇ ਫਿਰ ਦੁਨੀਆ ਦੇ ਵਿੱਚ ਬੜਾ ਕੁਛ ਤੁਸੀਂ ਵੇਖਿਆ ਹੋਣਾ ਫਿਰ ਉਹਨਾਂ ਨਾਲ ਮੈਚ ਹੋ ਜਾਣਾ ਇਹੋ ਜਿਹਾ ਜਲਵਾ ਕਦੀ ਵੇਖਿਆ ਨਹੀਂ ਮੈਨੂੰ ਪੁੱਛ ਕੇ ਵੇਖੋ ਮੈਂ ਕਿੰਨੇ ਸੰਤ ਮਹਾਂਪੁਰਸ਼ ਕਿੰਨੇ ਫਕੀਰ ਕਿੰਨੇ ਫਕਰ ਕਿੰਨੇ ਤਰ੍ਹਾਂ ਦੇ ਮੈਂ ਦੇਖ ਚੁੱਕਾ ਮੇਰੇ ਘਰਦਿਆਂ ਨੇ ਮੇਰਾ ਅੱਖਾਂ ਦਾ ਇਲਾਜ ਨਹੀਂ ਸੀ ਹੁੰਦਾ ਜਿੱਥੇ ਵੀ ਪਤਾ ਚੱਲਦਾ ਸੀ ਜੋ ਵੀ ਕੋਈ ਇੱਥੇ ਕੋਈ ਦੱਸਦਾ ਸੀ ਉੱਥੇ ਲੈ ਜਾਂਦੇ ਸੀ ਵੀ ਸ਼ਾਇਦ ਇਹਦੀਆਂ ਅੱਖਾਂ ਠੀਕ ਹੋ ਜਾ ਮੈਂ ਕਿਸ ਤਰ੍ਹਾਂ ਦੇ ਵੇਖੇ ਮੈਂ ਬੜੇ ਤਰ੍ਹਾਂ ਦੇ ਵੇਖੇ ਫਿਰ ਉੱਥੇ ਵੀ ਬਸ ਨਹੀਂ ਹੋਈ ਗੁਰੂ ਜੀ ਕੋਲ ਆਉਣ ਤੋਂ ਬਾਅਦ ਅੱਜ ਦੀ ਤਰੀਕ ਤੱਕ ਵੀ ਮੈਂ ਮੈਨੂੰ ਬੜੇ ਬੜੇ ਮਿਲਦੇ ਨੇ ਮੈਂ ਵੇਖਦਾ ਮੈਂ ਬੜੇ ਵੇਖਦਾ ਬੜੇ ਬੜੇ ਵੇਖਦਾ ਨਹੀਂ ਜਿੰਨੇ ਕੁ ਹੈ ਓਨੇ ਹੀ ਮੈਂ ਗੁਰੂ ਜੀ ਨੂੰ ਦੇਖਿਆ ਜਦੋਂ ਤੇ ਤੁਲਨਾ ਕੀਤੀ ਬਾਕੀ ਸਾਰਿਆਂ ਦੇ ਨਾਲ ਤੇ ਮੇਰੇ ਅੰਦਰ ਵੀ ਇਹੀ ਕਦਮ ਕਦਮ ਹਮਰਾ ਠਾਕੁਰ ਸਭ ਦੇ ਵਿੱਚ ਵੇਖੋ ਦੁਨੀਆ ਦੇ ਵਿੱਚ ਤਾਂਤਰੇ ਲੱਗੇ ਹੋਏ ਇੱਕ ਸਤਸੰਗ ਇਸ ਘਰ ਦੇ ਵਿੱਚ ਅਗਰ ਤੁਸੀਂ ਕਿੰਨੇ ਸਾਰੇ ਬੈਠੇ ਕਿੰਨੇ ਸਾਰੇ ਬੈਠੇ ਬੜੇ ਬੜੇ ਸਾਰੇ ਹਜ਼ਾਰਾਂ ਦੇ ਵਿੱਚ ਬੈਠ ਸਕਦੇ ਅੱਜ ਕੁੱਲ ਦੁਨੀਆ ਦੇ ਵਿੱਚ ਦੇਖੋ ਗੋਲਵਾਲਾ ਗੁਰੂ ਜੀ ਦਾ ਪਤਾ ਹੈ ਨਾ ਤੁਹਾਨੂੰ ਜਾਣਦੇ ਹੋ ਇੰਨਾ ਬੋਲਵਾਲਾ ਇੰਨਾ ਕਿਸੇ ਦਾ ਵੀ ਨਹੀਂ ਵਿੱਚ ਬੋਲ ਵਾਲੇ ਕਈ ਆਏ ਆਪਾਂ ਨਾਮ ਨਹੀਂ ਲੈਂਦੇ ਕਿਸੇ ਦਾ ਨਾ ਜੀ ਮਾੜਾ ਕਹਿਣਾ ਆਪਾਂ ਇੱਕ ਤੁਲਨਾ ਕਰਦੇ ਬੜੇ ਸਾਰੇ ਬੋਲ ਵਾਲੇ ਹੋਰ ਵੀ ਬੜੇ ਆਏ ਲੱਖਾਂ ਦੁਨੀਆ ਵੀ ਉੱਥੇ ਆਏ ਲੱਖਾਂ ਦੁਨੀਆ ਉਹਦੇ ਅੱਗੇ ਵੀ ਬੈਠੀ ਪਰ ਤੁਸੀਂ ਆਪ ਦੇਖੋ ਯਾਦ ਕਰਕੇ ਚੇਤੇ ਕਰੋ ਕਿੰਨੇ ਸਮੇਂ ਲਈ ਉਹ ਬੋਲ ਵਾਲਾ ਚੱਲਿਆ ਅੱਜ ਖਤਮ ਹੋਇਆ ਤਾਂ ਕਿਸੇ ਹਸ਼ਰ ਨਾਲ ਖਤਮ ਕਿੰਨੇ ਬੋਲ ਵਾਲੇ ਖਤਮ ਕਿੱਥੇ ਇਹ ਸਿਲਸਿਲਾ ਚੱਲਦੇ ਨੇ ਮੈਂ ਸਾਨੂੰ 85 ਤੋਂ ਵੀ ਕਰ ਇਹ ਵੱਧਦਾ ਹੀ ਤੁਰਿਆ ਜਾ ਰਿਹਾ ਵੱਧਦਾ ਹੀ ਤੁਰਿਆ ਜਾ ਰਿਹਾ ਪਹਿਲਾਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਦੋਂ ਮੈਂ ਜਾਣਾ ਸ਼ੁਰੂ ਹੋਇਆ ਤਾਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਹੀ ਕਰਦੇ ਸੀ ਐਸਾ ਸੰਗ ਅੱਜ ਕੋਈ ਸ਼ਹਿਰ ਪੁੱਛਿਆ ਨਹੀਂ ਛੋਟਾ ਵੀ ਨਹੀਂ ਕੋਈ ਜਗ੍ਹਾ ਨਹੀਂ ਇਹ ਚੀਜ਼ ਨੂੰ ਤੁਸੀਂ ਰੋਕ ਕੇ ਤੇ ਫਿਰ ਕੀ ਅੰਦਰੋਂ ਨਿਕਲਦਾ ਜਦ ਤੁਸੀਂ ਗੌਰ ਨਾਲ ਸਮਝੋ ਇਸ ਗੱਲ ਤੇ ਫਿਰ ਕੀ ਅੰਦਰੋਂ ਨਿਕਲਦਾ ਇਹ ਹਮਰਾ ਠਾਕੁਰ ਸਭ ਤੋਂ ਵਿੱਚ ਅੱਜ ਸਭ ਤੋਂ ਉੱਚੇ ਦੇ ਮਾਨ ਰਹਿਣ ਦੇ ਨਸ ਤੇ ਸਗਾਵ ਕਿਉਂ ਨਾ ਕਰੀਏ ਗੁਰਦਾਰ ਦਿਨ ਰਾਤ ਕਰੀਏ ਗੁਰ ਪ੍ਰਸਾਦ ਮੇਰੇ ਮਨ ਵਸਿਆ ਜੋ ਮੰਗੋ ਸੋ ਪਾਵੋ ਰੇ ਆਪਾਂ ਪਹਿਲੇ ਗੱਲ ਤੇ ਆਏ ਇਸੇ ਕੰਮ ਮੰਗਣੀ ਆਇਆ ਠਾਕਾ ਪਣਾਣ ਨੂੰ ਸੁਣ ਜਾ ਮੰਗਣ ਵਾਸਤੇ ਆਇਆ ਇਹ ਚਾਹੀਦਾ ਉਹ ਚਾਹੀਦਾ ਕਿਸੇ ਨੂੰ ਕੁਛ ਚਾਹੀਦਾ ਕਿਸੇ ਨੂੰ ਕੁਛ ਚਾਹੀਦਾ ਆਪਾਂ ਇਸ ਕੰਮ ਵਾਸਤੇ
आज जिसे कल मिल जाए पर मंगल की भी एक अवस्था है पिता का कल्याण कर दे जेड़ा बंदा उस लेवल पे आ जाता है मंगल वाले लेवल पे एक सेकंड लगता है मेरे दिमाग से तुसी देखिया किसे के नाल रह के फिर देखोगे ये की करता है ये किस तरह होता है जब रात रहोगे फिर जाके कितने पता नहीं कितने साल बाद समझ आने तो कितने साल बाद मैंने समझ आया अरे बात छटक के बीवी पते छटक के बाल से अंदर तो फिर जाके बड़े साल बाद जाके कितने समझ आए ये किस तरह होता है ये किस तरह तो मैं जान जान फिर जाके समझ आए जीरो हो गया मंगल का एक है जीरो हो गया आया जीरो हो गया हम कहते हैं कि जब हम उसी गुरु जी को लाए ऐसे बैठे हो गुरु जी को लाए ऐसे बैठे आने के गुरु जी सिर्फ तभी याद आना ਤਾਨੂੰ ਨਾਲ ਬੈਠਾ ਵੀ ਕੋਈ ਨਜ਼ਰ ਨਾ ਆਏ ਕਿ ਕੌਣ ਬੈਠਾ ਇਹਨੂੰ ਕਹਿੰਦੇ ਜ਼ੀਰੋ ਹੋਣਾ ਆਪਣੇ ਆਪ ਦੀ ਵੀ ਖਬਰ ਨਹੀਂ ਮੈਂ ਇੱਥੇ ਬਸ ਇੰਨਾ ਪਤਾ ਹੈ ਗੁਰੂ ਜੀ ਉਹ ਗੁਰੂ ਜੀ ਚੇਤੇ ਜਦੋਂ ਆ ਗਏ ਤੇ ਮੂੰਹ ਤੋਂ ਵਰਡ ਬੋਲਣ ਦੀ ਲੋੜ ਹੁੰਦੀ ਕਿ ਗੁਰੂ ਜੀ ਆਪਣਾ ਪੁੱਛਿਆ ਨਹੀਂ ਤੇ ਜਾਣੇ ਜਾਣੇ ਸਭ ਪਤਾ ਤਾਂ ਨਹੀਂ ਚੱਲਿਆ ਜਦੋਂ ਤੁਸੀਂ ਇਸ ਪੋਜੀਸ਼ਨ ਤੇ ਆ ਗਏ ਤੁਸੀਂ ਜਾ ਕੇ ਦੇਖਣਾ ਜਾਂ ਇੱਥੋਂ ਜਾਣ ਲੱਗਿਆ ਪਤਾ ਲੱਗਣਾ ਦਾ ਹੋ ਗਿਆ ਮੇਰਾ ਕੰਮ ਮੈਂ ਜੋ ਲੈਣ ਆਇਆ ਸੀ ਮੈਨੂੰ ਮਿਲ ਗਿਆ ਇਹ ਪੜ੍ਹਾਈਆਂ ਕਿੱਥੇ ਤੱਕ ਕਰ ਕਦੀ ਕੀਤੀਆਂ ਪੜ੍ਹਾਈਆਂ ਨਹੀਂ ਕਿਉਂ ਹੈ ਨਹੀਂ ਜਾਂਦਾ ਇਹਦਾ ਕੁਛ ਹੋਰ ਨਹੀਂ ਕੋਈ ਇੰਸਟੀਚਿਊਟ ਨਹੀਂ ਕੋਈ ਥਾਂ ਨਹੀਂ ਕੋਈ ਕੁਛ ਨਹੀਂ ਇੱਥੇ ਆਓਗੇ ਸਤਸੰਗ ਆਓਗੇ ਮੰਦਰ ਜਾਓਗੇ ਗੁਰੂ ਜੀ ਦੇ ਸ਼ਬਦ ਸੁਣਨ ਨੂੰ ਉੱਥੋਂ ਬਹਿ ਕੇ ਸ਼ਬਦ ਕੀ ਕਹਿੰਦਾ ਹੈ ਗੁਰੂ ਜੀ ਸੁਣਾਉਂਦੇ ਨੇ ਲੱਗਦੇ ਐਵੇਂ ਥੋੜ੍ਹਾ ਭਲਾਉਂਦਾ ਆਪਣੇ ਮਨ ਨੂੰ ਜ਼ੁਬਾਨਦੇ ਨੇ ਉਹ ਲੱਗਦੇ ਨੇ ਉਹ ਸੁਣੋ ਆਪ ਨਹੀਂ ਬੋਲਦੇ ਹੋ ਸ਼ਬਦ ਦੇ ਤੁਹਾਨੂੰ ਦੱਸਦੇ ਪਏ ਆਪਣੇ ਬੰਦਿਆਂ ਨੂੰ ਸ਼ਬਦ ਦੇ ਤੁਹਾਨੂੰ ਦੱਸਦੇ ਸੀ ਆਪ ਨਹੀਂ ਸੀ ਬੋਲਦੇ ਬਹੁਤ ਘੱਟ ਬੋਲਦੇ ਸੀ ਇੰਨਾ ਕੁ ਬੋਲਣਾ ਜਿੰਨਾ ਕੁ ਦੱਸਿਆ ਜਾਂਦਾ ਬਸ ਚਾਹੀ ਤਾਂ ਜ਼ੀਰੋ ਹੋ ਗਿਆ ਇੰਨਾ ਕੁ ਬੋਲਣਾ ਹੁਣ ਸਮਝੋ ਬੈ ਬੈ ਜ਼ੀਰੋ ਕੀ ਹੁੰਦਾ ਉਹ ਤਾਂ ਸਮਝਾ ਦਿੱਤਾ ਜੋਤੀ ਤੁਹਾਨੂੰ ਆਪਣੇ ਆਪ ਦੀ ਵੀ ਖਬਰ ਪਾ ਰਹੇ ਬੈ ਜੇ ਤੋਂ ਗੁਰੂ ਦੀ ਸੇਵ ਜੇ ਤੇ ਰਹਿਣ ਤਾਂ ਫਿਰ ਤੁਹਾਨੂੰ ਕਹਿੰਦੇ ਤੇ ਉਹ ਜਿਹੜੇ ਲੋਕ ਬਹੁਤ ਉੱਤੇ ਨੇ ਵਿੱਚੋਂ ਜਿਹੜੇ ਲਈ ਜਾ ਰਹੇ ਨੇ ਹੁੰਦੇ ਨੇ ਤੇ ਲੈ ਕੇ ਜਾ ਰਹੇ ਨੇ ਤੋ ਗੁਰੂ ਜੀ ਦੇ ਕੋਈ ਰਿਸ਼ਤੇਦਾਰ ਨਾ ਨਹੀਂ ਦਿੱਤੀਆਂ ਥੋੜੀ ਆਈਆਂ ਵੀ ਆ ਫਲਾਣ ਆਇਆ ਮੇਰਾ ਆਇਆ ਉਹਨੂੰ ਦੇ ਦਿਆ ਜਾ ਲੈ ਜਾ ਵੀ ਨਹੀਂ ਇੱਥੇ ਕੋਈ ਲਿਆ ਨਹੀਂ ਇੱਥੇ ਕੋਈ ਲਿਆ ਇਹ ਕਾਂਟੀ ਨੇ ਇਹ ਤਾਂ ਬੈਠੇ ਸੀ ਜਿਕਰ ਚੱਲ ਰਿਹਾ ਸੀ ਗੁਰੂ ਜੀ ਨੇ ਘਾਤ ਕੀਤੀ ਇੱਥੇ ਸਾਰੇ ਮੰਗਣ ਆਉਂਦੇ ਨੇ ਕਦੀ ਕਿਸੇ ਨੇ ਮੇਰਾ ਹਾਲ ਨਹੀਂ ਪੁੱਛਿਆ ਏਦਾਂ ਗੱਲ ਚੱਲੀ ਚਲੋ ਉਹਨਾਂ ਦੇ ਹਾਲ ਪੁੱਛਣਾ ਦੂਰ ਦੀ ਗੱਲ ਕੋਈ ਯਾਦ ਵੀ ਨਹੀਂ ਕਰਦਾ ਕਿਉਂਕਿ ਉੱਥੇ ਬੈਠਿਆਂ ਆਪਣੇ ਅੱਗੇ ਬੈਠਿਆਂ ਸਭ ਨੂੰ ਵੇਖਦੇ ਸੀ ਹੁਣ ਵੀ ਦੇਖਦੇ ਏਦਾਂ ਨਜ਼ਰ ਘੁਮਾਉਂਦੇ ਸੀ ਇੱਕ ਇੱਕ ਬੰਦੇ ਤੇ ਏਦਾਂ ਨਜ਼ਰ ਘੁਮਾਉਣੀ ਵੀ ਕਿਹੜੇ ਕਿਹੜੇ ਜਿੱਥੇ ਖਿਆਲ ਚ ਬੈਠੇ ਉਹਨਾਂ ਨੂੰ ਪਤਾ ਜਦ ਸੀ ਆਉਂਦਾ ਜਿਹੜਾ ਗੁਰੂ ਦੇ ਜਿੱਥੇ ਖਿਆਲ ਚ ਬੈਠਾ ਜਿਹੜਾ ਉਹਨਾਂ ਦੀ ਯਾਦ ਵਿੱਚ ਘਰ ਵੀ ਚਲੇ ਜਾਂਦੇ ਨੇ ਗੱਲਾਂ ਕਰਕੇ ਕੰਮ ਕਰਾ ਕੇ ਵੀ ਕਈ ਚਲੇ ਜਾਂਦੇ ਨੇ ਫਿਰ ਵੀ ਕੋਈ ਯਾਦ ਨਹੀਂ ਕਰਦਾ ਉਹਨਾਂ ਨੇ ਕਦੇ ਗੱਲ ਕਹਿ ਕਹਿੰਦੇ ਕੋਈ ਮੈਨੂੰ ਯਾਦ ਹੀ ਨਹੀਂ ਕਰਦਾ ਇਹ ਕਹਾਣੀ ਬੋਲੇ ਕਹਿੰਦੇ ਨਹੀਂ ਗੁਰੂ ਜੀ ਮੈਂ ਤਾਂ ਬਹੁਤ ਯਾਦ ਕਰਦਾ ਕਹਿੰਦੇ ਨੇ ਤੂੰ ਕੋਈ ਯਾਦ ਨਹੀਂ ਕਰਦਾ ਤੂੰ ਐਵੇਂ ਵੀ ਨਹੀਂ ਗੁਰੂ ਜੀ ਸੱਚ ਜਾਣਾ ਮੈਂ ਤੁਹਾਨੂੰ ਬਹੁਤ ਯਾਦ ਕਰਦਾ ਕਹਿੰਦਾ ਤੈਨੂੰ ਤਾਂ ਨਿਸ਼ਾਨੀ ਦੱਸਾਂ ਸਾਰੇ ਸੁਣਦੇ ਤੈਨੂੰ ਨਿਸ਼ਾਨੀ ਦੱਸਾਂ
ਜਦੋਂ ਤੂੰ ਸ਼ੀਸ਼ੇ ਦੇ ਅੱਗੇ ਖਲੋ ਕੇ ਲਿਪਸਟਿਕ ਲਗਾਉਂਦੀ ਹੋਏਂਗੀ ਤੇ ਜਦੋਂ ਤੈਨੂੰ ਸ਼ੀਸ਼ੇ ਦੇ ਵਿੱਚ ਆਪਣੇ ਚਿਹਰੇ ਦੀ ਜਗ੍ਹਾ ਜਿਸ ਦਿਨ ਮੇਰਾ ਚਿਹਰਾ ਦਿਸਿਆ ਉਦਣ ਸਮਝ ਲਈ ਕਿ ਮੈਂ ਬੜਾ ਯਾਦਗਾਰ ਅਜੇ ਤੇ ਤੈਨੂੰ ਆਪਣਾ ਮੂੰਹ ਦਿਸਦਾ ਮੈਂ ਤੈਨੂੰ ਦਿਸਦਾ ਹੀ ਨਹੀਂ ਤੂੰ ਕਿੱਥੇ ਯਾਦਗਾਰ ਯਾਦ ਕਰਨ ਕਿਹਦਾ ਯਾਦ ਕਰਨਾ ਦਾ ਕਿਸ ਤਰ੍ਹਾਂ ਕਰਨਾ ਹੈ ਕਿਸੇ ਨੂੰ ਯਾਦ ਕਰਨਾ ਮਤਲਬ ਕਿਸੇ ਦਾ ਚਿਹਰਾ ਆਪਣਾ ਨਜ਼ਰ ਆਉਣਾ ਸ਼ੁਰੂ ਹੋ ਜਾਏ ਜਾਂ ਤੁਸੀਂ ਕਿਸੇ ਦਾ ਚਿਹਰਾ ਜਿਹਨੂੰ ਯਾਦ ਕਰਨਾ ਉਹ ਤੁਸੀਂ ਆਪਣੇ ਅੱਗੇ ਲਿਆਉਂਦੇ ਹੋ ਨਾ ਚਿਹਰਾ ਤੇ ਜਦੋਂ ਚਿਹਰਾ ਕਿਸੇ ਦਾ ਆਪਣੇ ਅੰਦਰ ਤੁਸੀਂ ਲਿਆਉਣਾ ਸ਼ੁਰੂ ਕਰ ਦਿਓਗੇ ਉਹ ਪੱਕ ਜਾਏਗਾ ਉਹ ਇੱਥੇ ਫਿੱਟ ਹੋ ਜਾਏਗਾ तू करता तू हुआ मुझ में रहा ना हूं आपा फरका मिट गया जब देखूं तत तू है तू करता तू हुआ मैं कई कई याद कर दिया तेरे तू कर दिया तू ही बाकी कोई नहीं बस तू ही और कोई नहीं एक तू अपने च रंग ओहदा आ गया ओहदी याद साडे अंदर फिट हो गई फिर महाराज कहिंदे आपा फरका मिट गया ओह फिर असीं तां खतम हो गए आप पवाईए ਤਾਂ ਸ਼ੌ ਪਾਈਏ ਸ਼ੌ ਕਹਿੰਦੇ ਮਾਲਕ ਨੂੰ ਆਪ ਪਵਾਈਏ ਤਾਂ ਸ਼ੌ ਪਾਈਏ ਤੇ ਜੇ ਆਪਣੇ ਆਪ ਨੂੰ ਰੱਖਿਆ ਹੋਇਆ ਸਾਹਮਣੇ ਤੇ ਮਾਲਕ ਕਿੱਥੇ ਦੇਖੇਗਾ ਉਹ ਤੂੰ ਕਰਦਾ ਜੇ ਮੈਂ ਕਰਦਾ ਹੁੰਦਾ ਤਾਂ ਫਿਰ ਮੈਂ ਕਿਸੇ ਦਾ ਤੂੰ ਕਰਦਾ ਹੈ ਉਹ ਕਹਿੰਦਾ ਤੂੰ ਹੀ ਤੂੰ ਬਾਕੀ ਕੁਛ ਹੋਰ ਹੈ ਹੀ ਤਾਂ ਤੂੰ ਹੋ ਗਿਆ ਆਪ ਵੀ ਉਹਦੇ ਵਰਗਾ ਹੋ ਗਿਆ ਤੇ ਆਪਣਾ ਆਪਸ ਵਿੱਚ ਫਰਕ ਖਤਮ ਹੋ ਗਿਆ ਹੁਣ ਨਾ ਮੈਂ ਰਿਹਾ ਨਾ ਤੂੰ ਰਿਹਾ ਜਿਹੜਾ ਫਰਕ ਸੀ ਉਹ ਖਤਮ ਹੋ ਗਿਆ ਤਾਂ ਮਹਾਰਾਜ ਦਾ ਤੂੰ ਕੀ ਰਿਜ਼ਲਟ ਦੱਸਦੇ ਕਹਿੰਦੇ ਜਦ ਦੇਖੂੰ ਤਦ ਮੈਂ ਜਦੋਂ ਜਿੱਥੇ ਵੇਖਦਾ ਜਿਹਨੂੰ ਵੇਖਦਾ ਕੁਛ ਵੀ ਵੇਖਦਾ ਮੈਨੂੰ ਤੂੰ ਹੀ ਨਜ਼ਰ ਆਉਂਦਾ ਤੇਰੀ ਸੂਰਤ ਮੈਨੂੰ ਨਜ਼ਰ ਆਉਂਦੀ ਮੈਨੂੰ ਕੁਛ ਹੋਰ ਨਜ਼ਰ ਨਹੀਂ ਆਉਂਦਾ ਚਮਕੌਰ ਦੀ ਲੜਾਈ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਟਾਈਮ ਤੇ ਇੱਕ ਸਿਪਾਹੀ ਪਾਣੀ ਤੋਂ ਲੱਗਦਾ ਹੈ ਜਖਮੀਆਂ ਉਹਦੇ ਡਿਊਟੀ ਸ਼ਿਕਾਇਤ ਲੱਗਦੀ ਕਿ ਆਪਣਿਆਂ ਨੂੰ ਪਾਣੀ ਚ ਪਿਲਾਉਂਦਾ ਹੈ ਦੁਸ਼ਮਣ ਕਿਹੜੇ ਜਖਮੀ ਹੋਏ ਪਏ ਨੇ ਹਾਇਆ ਕਰਦੇ ਉਹਨਾਂ ਨੂੰ ਪਿਲਾਈ ਜਾਂਦਾ ਹੈ ਦੁਸ਼ਮਣ ਨੂੰ ਪਾਣੀ ਪਿਲਾਉਂਦਾ ਹੈ ਜਦੋਂ ਬੁਲਾਇਆ ਕਿਉਂ ਭਾਈ ਤੂੰ ਦੁਸ਼ਮਣਾਂ ਨੂੰ ਪਾਣੀ ਕਿਉਂ ਪਿਲਾਉਂਦਾ ਕਹਿੰਦਾ ਜੀ ਮੈਨੂੰ ਨਹੀਂ ਸਮਝ ਆਉਂਦੀ ਕੌਣ ਦੁਸ਼ਮਣ ਹੈ ਤੇ ਕੌਣ ਆਪਣਾ ਹੈ ਮੈਂ ਤਾਂ ਜਿਹਨੂੰ ਵੇਖਦਾ ਤੇਰਾ ਚਿਹਰਾ ਹੀ ਮੈਨੂੰ ਨਜ਼ਰ ਆਉਂਦਾ ਹੈ ਤੂੰ ਕਰਦਾ ਤੂੰ ਮੈਂ ਤੇਰਾ ਚਿਹਰਾ ਨਜ਼ਰ ਆਉਂਦਾ ਹੈ ਮੈਂ ਤੇਰੇ ਚਿਹਰੇ ਤੇਰੇ ਮੂੰਹ ਦੇ ਵਿੱਚ ਪਾਣੀ ਪਾਉਂਦਾ ਮੈਨੂੰ ਨਹੀਂ ਪਤਾ ਕਿ ਕੌਣ ਹੈ ਨਾ ਤੇਰਾ ਅੱਜ ਜਿਹੜੇ ਪਾਣੀ ਪਿਲਾਉਣ ਦੀ ਜਿਹੜੀ ਸਪੀਲਾਂ ਜਿਹੜੀਆਂ ਚੱਲ ਗਈਆਂ ਉਹਨਾਂ ਦੇ ਇਸ ਕਰ ਤੋਂ ਖਿੱਚ ਗਈਆਂ ਕਿਹਦੇ ਵਾਸਤੇ ਆਇਆ ਇੱਛਾ ਪਰਣ ਕਰੋ ਇਹ ਜੀਵਨ ਜਿਹੜਾ ਨਾ ਇਹ ਸਰੀਰ ਇਹ ਚਾਹਤਾਂ ਇਹ ਘਰ ਇਹ ਬਾਹਰ ਇਹ ਐ ਛੁੱਟ ਕੇ ਜਾਣੇ ਨੇ ਤੁਹਾਨੂੰ ਪਤਾ ਨਹੀਂ ਲੱਗਣਾ ਕਿਹੜੇ ਸਮੇਂ ਤੁਸੀਂ ਛੱਡ ਕੇ ਤੁਰ ਚੱਲੇ ਹੋ ਤੇ ਜਦੋਂ ਤੁਰ ਗਏ ਤੇ ਅੱਗੇ ਕੀ ਲੈ ਕੇ ਜਾਣਾ ਕਿੱਥੇ ਜਾਣਾ ਹੈ ਕੋਈ ਆਪਾਂ ਨੂੰ ਸਮਝ ਨਹੀਂ ਬਿਨ ਭਾਗਾ ਸਤਸੰਗ ਨਾ ਲੱਭੇ ਮਹਾਰਾਜ ਤਾਂ ਕਹਿੰਦੇ ਵੱਡੇ ਭਾਗਾਂ ਤੋਂ ਬਿਨਾਂ ਤੇ ਸਤਸੰਗ ਨਹੀਂ ਲੱਭਦਾ ਤੇ ਜੇ ਲੱਭਦਾ ਤੇ ਅਸੀਂ ਛੱਡ ਕੇ ਤੁਰਨਾ ਦੁਨੀਆਂ ਤੋਂ ਉਹ ਤਾਂ ਵੀ ਤੁਰ ਜਾਂਦੇ ਇਹਦੀ ਕਮਾਈ ਕਰ ਲਓ
कुछ ना कुछ हाथ से ले जो कमाई तां करांगे जे सुन के मैं पहला तड़ा विचार से शुरू किया इस करके ता महाराज कहते के गुरु प्रसाद मेरे मन बसिया जो मांगो सो पावा जो मांगो तो समझ जाए ते नाल की मिलेगा ओ ठाकुर जी नु याद कर गुरु जी नु याद कर नाल गुरु जी तुहानू जिस तरह मांग कीती सी मंगनी कीती सी जिस दिन गुरु जी की गल कही थी बोलो बीचा जाए मैं समझ नहीं आई मियां बीबी एक दूजे वाल वेखते दूजी बार पूछिया तीजी बार पूछिया अज दुनिया का जो भी मंगो के मिलेगा मिलो बोलो बीचा जाए सामने समझ नहीं आया पता नहीं गुरु जी ने साडा बेटा मौका संभाल लिया साढ़े दोनों मियां बीबी हाथ जुड़ गए ਕੋਈ ਲਾਈਨ ਕੋਈ ਵਰਡ ਸਮੂਹ ਦੇ ਵਿੱਚੋਂ ਇਕੱਠਿਆਂ ਦਾ ਨਿਕਲਿਆ ਜਿੱਦਾਂ ਕਦੀ ਅਸੀਂ ਸਲਾਹ ਨਹੀਂ ਕੀਤੀ ਸੀ ਗੁਰੂ ਜੀ ਕੋਲੋਂ ਮੰਗਣਾ ਕੀ ਹੈ ਅਸੀਂ ਸੋਚਿਆ ਨਹੀਂ ਬਾਬਾ ਕਰਦਾ ਸੋਚਿਆ ਹੀ ਨਹੀਂ ਸਾਡੇ ਸੋਚ ਆਉਂਦੀ ਨਹੀਂ ਸੀ ਸਾਰਾ ਦਿਨ ਸੇਵਾ ਕਰਨੀ ਕਦੀ ਸੋਚ ਨਹੀਂ ਆਉਣੀ ਗੁਰੂ ਜੀ ਸਾਡੇ ਵੱਲ ਕੁਛ ਖਿਆਲ ਕਰ ਲਓ ਜਦ ਕਿ ਸਾਨੂੰ ਏ ਟੂ ਜ਼ੈਡ ਕੁਛ ਵੀ ਚਾਹੀਦਾ ਸੀ ਬਿਲਕੁਲ ਖਾਲੀ ਸੀ ਬਹੁਤ ਕੁਛ ਚਾਹੀਦਾ ਕਦੀ ਮੰਗ ਨਹੀਂ ਸੀ ਇੱਕੋ ਗੱਲ ਮੂੰਹ ਦੇ ਵਿੱਚੋਂ ਨਿਕਲੇ ਗੁਰੂ ਜੀ ਸਾਨੂੰ ਤੁਸੀਂ ਚਾਹੀਦੇ ਤੇ ਗੁਰੂ ਜੀ ਨੇ ਕੀ ਕੀਆ ਮੁਸਕਰਾਏ ਕਹਿੰਦੇ ਲੈ ਜਿਹਨੇ ਗੁਰੂ ਮੰਗ ਲਿਆ ਉਹਨੇ ਬਾਕੀ ਕੀ ਛੱਡਿਆ ਜਿਸ ਦਿਨ ਤੁਸੀਂ ਗੁਰੂ ਜੀ ਨੂੰ ਨਾਲ ਜੋੜ ਜੋੜ ਲਿਆ ਨਾ ਤੁਹਾਡਾ ਜੋੜ ਜੁੜ ਗਿਆ ਜਿਸ ਦਿਨ ਜੋੜ ਕਰ ਤੇ ਜੁੜਨਾ ਜਿਸ ਦਿਨ ਜੁੜ ਗਿਆ ਨਾ ਤੇ ਦੁਨੀਆਂ ਦੇ ਉੱਤੇ ਇੱਕ ਨਿੱਧੀ ਤੇ ਇੱਕ ਸਿੱਧੀ ਇਹ ਕੰਮ ਕਰਦੀਆਂ ਇਹ ਕੰਮ ਕਰਦੀਆਂ ਨੇ ਜਿਹੜੇ ਕਹਿੰਦੇ ਨਾ ਆਹ ਕੰਮ ਜਿਹੜਾ ਇਸ ਤਰ੍ਹਾਂ ਹੋ ਗਿਆ ਇਦਾਂ ਨਹੀਂ ਹੁੰਦਾ ਸੀ ਇਹ ਕਮਾਲ ਹੋ ਗਿਆ ਇਹ ਇਹੀ ਕੰਮ ਕਰਦੀਆਂ ਨੇ ਇਹ ਪਰਮਾਤਮਾ ਦੀਆਂ ਬਣਾਈਆਂ ਇਹ ਚੀਜ਼ 9 ਨਿੱਧੀਆਂ ਨੇ ਤੇ 12 ਸਿੱਧੀਆਂ ਨੇ ਇਹ ਕੰਮ ਕਰਦੀਆਂ ਨੇ ਜਿਹੜੇ ਪਾਸੇ ਪਲਟ ਦਿੰਦੀਆਂ ਨੇ ਇਹੀ ਪਲਟਦੀਆਂ ਤੇ ਮਹਾਰਾਜ ਕਹਿੰਦੇ ਜਿਹਨੇ ਗੁਰੂ ਪਾ ਲਿਆ ਉਹਦੇ ਵਿੱਚ 9 ਨਿੱਧੀਆਂ 12 ਸਿੱਧੀਆਂ ਪਿੱਛੇ ਲੱਗੀਆਂ ਫਿਰ ਉਹ ਕਰ ਵਾਸਤੇ ਪਿੱਛੇ ਲੱਗੀਆਂ ਮਹਾਰਾਜ ਸੇਵਾ ਦੱਸ ਉਹ ਤੁਹਾਡੇ ਪਿੱਛੇ ਲੱਗਣਗੀਆਂ ਤੁਹਾਨੂੰ ਕਹਿਣਗੀਆਂ ਕੋਈ ਮਹਾਰਾਜ ਦੀ ਸੇਵਾ ਦੱਸ ਜੇ ਗੁਰੂ ਜੀ ਨਾਲ ਜੋੜ ਜੋੜ ਗਿਆ ਉਹ ਸੇਵਾ ਪੁੱਛਣ ਦੱਸੋ ਕੋਈ ਕੰਮ ਹੈ ਤਾਂ ਦੱਸੋ ਸੀ ਬੋਲੋ ਕੀ ਚਾਹੀਦਾ ਤੁਹਾਨੂੰ ਇੰਨਾ ਕੁਛ ਮਿਲਦਾ ਹੈ ਇਹ ਤਾਂ ਗਿਣਤੀ ਕਰਾਂ ਕਿ ਰਾਤਾਂ ਲੰਘ ਜਾਂਦੀਆਂ ਨੇ ਮੈਂ ਜਾਣ ਕੇ ਮੈਂ ਸਤਸੰਗ ਦੇ ਵਿੱਚ ਇੰਨੇ ਸਮੇਂ ਲਈ ਇਸ਼ਾਰਾ ਕਰ ਸਕਦਾ ਕਿਉਂਕਿ ਸਭ ਘਰ ਬਣੇ ਨੇ ਘਰਾਂ ਦੇ ਵਿੱਚ ਇੰਤਜ਼ਾਰ ਵੀ ਹੋ ਰਹੇ ਨੇ ਘਰ ਜਾ ਕੇ ਕੁਛ ਕੰਮ ਵੀ ਕਰ ਰਹੇ ਨੇ ਮੈਂ ਤਾਂ ਬਹੁਤ ਆਖੇ 'ਚ ਜਾਵਾਂਗਾ ਤਾਂ ਫਿਰ ਤਾਂ ਤੁਸੀਂ ਪਰੇਸ਼ਾਨ ਆ ਕੇ ਮੇਰੇ ਕੋਲ ਜਾਣਾ ਹੀ ਸੀ ਮੈਂ ਕਰ ਜਾਂਗਾ ਬਸ ਏਦਾਂ ਹੀ ਹੈ ਜੀ ਭੈਣ ਜੀ ਕਿਸੇ ਨਾ ਕਿਸੇ ਨੇ ਆਉਣਾ ਹੈ ਤੇ ਕਿਸੇ ਨਾ ਕਿਸੇ ਨੇ ਜਾਣਾ ਹੈ ਤੇ ਕਈਆਂ ਨੂੰ ਕੰਮ ਬੜੇ ਆਣੇ ਨੇ ਤੇ ਗੁਰੂ ਜੀ ਕਹਿੰਦੇ ਕੰਮ ਨਹੀਂ ਮੁੱਕਦੇ ਬੰਦਾ ਮੁੱਕ ਜਾਂਦਾ ਸਹੀ ਗੱਲ ਹੈ ਇਹਨਾਂ ਕੰਮਾਂ ਦੇ ਪਿੱਛੇ ਲੱਗਿਆ ਦੇ ਉੱਤੇ ਬੰਦਾ ਮੁੱਕ ਜਾਂਦਾ ਕੰਮ ਨਹੀਂ ਮੁੱਕਦੇ ਤੇ ਰੱਬ ਕਦੋਂ ਪਾਉਣਾ ਹੈ ਜਿਹਨੇ ਵੀ ਆਣਾ ਅੱਜ ਤੱਕ ਤੁਹਾਡਾ ਉਹਨੇ ਕੀ ਕਰਨਾ ਤੇ ਅਗਾਂਹ ਕੀ ਕਰ ਲਏਗਾ ਕਿਸੇ ਨੇ ਕੁਛ ਨਹੀਂ ਕਰਨਾ ਜਦ ਵੀ ਕੰਮ ਆਉਣਾ ਹੈ ਚਾਹੁੰਦਿਆਂ ਹੋਇਆ ਵੀ ਤੁਸੀਂ ਨੋਟ ਕਰ ਲਿਓ ਜੇ ਚਾਹੁੰਦਿਆਂ ਵੀ ਹੋਇਆ ਕਿੰਨਾ ਤੁਹਾਡਾ ਪ੍ਰੇਮ ਹੋਵੇ ਆਪਣੇ ਸਾਥੀ ਨਾਲ ਕਿਸੇ ਦੋਸਤ ਨਾਲ ਕਿਸੇ ਰਿਸ਼ਤੇਦਾਰ ਨਾਲ ਕਿਸੇ ਨਾਲ ਕਿੰਨਾ ਵੀ ਜ਼ਬਰਦਸਤ ਪ੍ਰੇਮ ਹੋਵੇ ਤੁਸੀਂ ਨਾ ਰਹਿ ਸਕਦੇ ਹੋ ਅਗਰ ਉਹਨੂੰ ਕੋਈ ਐਸੀ ਕੋਈ ਜ਼ਰੂਰਤ ਪੈ ਗਈ ਉਹਨੂੰ ਐਸੀ ਕੋਈ ਤਕਲੀਫ ਹੋਈ ਵੈਂਟੀਲੇਟਰ ਤੱਕ ਦੁਨੀਆਂ ਚਲੀ ਗਈ ਉਸ ਵੇਲੇ ਚਾਹੁੰਦਿਆਂ ਹੋਇਆ ਵੀ ਤੁਸੀਂ ਉਹਦਾ ਕੁਛ ਨਹੀਂ ਕਰ ਸਕਦੇ ਕੌਣ ਕਰਦਾ ਫਿਰ ਉੱਥੇ ਉਸ ਵੈਂਟੀਲੇਟਰ ਤੇ ਪਿਆਂ ਦੇ ਉੱਤੇ ਫਿਰ ਕੌਣ ਕਰਦਾ ਹੈ ਕੌਣ ਉਤਾਰਦਾ ਹੈ ਤੇ ਉਹਨੂੰ ਛੱਡ ਕੇ ਜਾਣਾ ਉਹਨੂੰ ਛੱਡ ਕੇ ਜਾਣਾ ਇੱਕ ਪਲ ਦਾ ਇੱਕ ਦਮ ਦਾ ਭਰੋਸਾ ਨਹੀਂ ਹੁਣ ਅੱਗੋਂ ਕੀ ਹੋਣਾ ਆ ਇੱਕ ਸਟੈਪ ਵੀ ਨਾ ਉਤਰਨ ਦੋ ਐਸਾ ਪਲਟਾ ਕਦੇ ਜ਼ਿੰਦਗੀ ਦਾ ਆਉਣ ਵਾਲਾ ਹੋਵੇ ਤੇ ਇੱਥੋਂ ਚੱਲਣ ਲੱਗਾ ਇੱਕ ਸਟੈਪ ਵੀ ਨਾ ਉਤਰਿਆ ਉਤਰਨ ਦਾ ਵੇਲਾ ਕਿਸੇ ਮਹਾਰਾਜ ਕਿਰਪਾ ਕਰਨ ਦਾ ਨਾਮ
पर भरोसा कोई नहीं, फिर किन्ने काम आना है। कई बार अपने डैडी वाला भी सुनाओ, कई बार अजय गल सुनो, ये सब सुनते सुने भी हुए नहीं, कई संगता ने किए है। अच्छा कुछ समझ आते हो, ठीक है, ये सुनते हैं कई साल आ गए हैं, ओदे विचों में रस कटना है, वो नहीं निकलता, वो नहीं निकलता कैसे को आउंदा नहीं, मैं सुनाने आओ पर आउंदा नहीं, ओदे च रस कटना नहीं होता, वो एक स्टोरी सुन के सारे समझ के घर चले जाते हैं, ते कहे के मैं ते शो वाले ओदे बंदे हो वाह वाह कर कर बात तो बात चले जाते हैं, आ कुछ ही करता रहता है। अच्छा जी, इतना अरे वाह कमाल है, इतना ही किने किता, किस तरह किता, जो छोटे से एग्जांपल लव, इतने एक ओम के ते हमने बन जाए, महाराज इतने का बनाता नहीं, इतने बनाना दिवा के बनाना, लो सब जिया नजरा ते सब के ख्याल उस ओम ते टिकना, ओ देखो जो बन गया, आ देखो वाह जी किथे बने, किथे बने मेला लग जाए, इतने के कुछ उधर कट कट होवे, किथे बने, किथे बने बनावण वाला चेते नहीं, बनाया किने ओदी कोई याद नहीं, वो कहे ना नहीं पूछना वाह मालका धन गुरु जी तुसी धन हो, ऐदा दी चीजा बना के सब दर्शन करा दंदे हो, जेडे साडे चेते भी नहीं सी हो, तुसी साड बना के सब दर्शन ते कराते धन हो, तुसी माने तुहाडा बड़ा शुक्राना, उहनां दा ना कहे जाण ओन किथे, कई ते रोटी फड़ के बह जांदे ने, रोटी ते ओम आ गया ना किथे, ओ फड़ के बह जांदे, हुण तां की करांगा, कुछ होया कोई बीमार ठीक होया किसी का कारोबार चल गया किसी का कुछ, एक एग्जाम्पल ने गुरु जी ने तैयार करके फिर दसियां संगत दे विच कहिंदे दसो ਤੁਹਾਨੂੰ ਪਤਾ ਚੱਲੇ ਹੁਣ ਰਸ ਕੀ ਕੱਢਣਾ ਹੈ, ਆਹ ਰਸ ਕੱਢਣਾ ਹੈ, ਤੁਹਾਨੂੰ ਕੀ ਪਤਾ ਚੱਲੇ, ਤੁਸੀਂ ਪਤਾ ਲਗਾਓ ਕੌਣ ਕੀ ਕਰਦਾ ਹੈ ਤੇ ਕੀ ਕਰ ਸਕਦਾ ਹੈ, ਕਿਹਨੇ ਕੀਤਾ, ਇਹ ਉਹਦੀ ਯਾਦ ਵਿੱਚ ਰਹਿਣ, ਇਹ ਚੀਜ਼ ਯਾਦ ਰਹਿਣ, ਸਟੋਰੀਆਂ ਸੁਣ ਕੇ ਅਸੀਂ ਸਾਨੂੰ ਅਨੁਵਾਦਤ ਕਹਾਣੀਆਂ ਸੁਣ, ਚਟਪਟੀ ਕਹਾਣੀ ਹੁਣੇ ਸ਼ੁਰੂ ਕਰਾ ਦਿਆਂ, ਮੈਂ ਕਹਿੰਦਾ ਮਜ਼ਾਰਾ ਵੀ ਉੱਠ ਜਾਏਗਾ, ਕਹਾਣੀ ਇੱਕ ਰਸ, ਇਹ ਵੀ ਕੀ ਕਹਿੰਦੇ, ਇਹ ਹੁਣ ਇੱਕ ਐਸ ਜਿਹੜੀ ਦਾ ਸਵਾਦ ਕਾਨਾ ਰਸ ਇਹਨੂੰ ਕਹਿੰਦੇ, ਇਹਨੂੰ ਕਹਿੰਦੇ ਕੰਨ ਰਸ, ਉਹ ਕੰਨ ਨਾਲ ਸੁਣਨਾ ਹੈ ਤੇ ਉਹਨੂੰ ਅੰਦਰ ਵਸਾਉਣਾ ਹੈ, ਇਹ ਇੱਕ ਜ਼ਰੀਆ ਇੱਕ ਰਸਤਾ ਹੈ, ਸੁਣਨਾ ਹੈ ਬੋਲਦੇ ਪਏ ਆ, ਸੁਣਨਾ ਹੈ ਇਹ ਕੰਨ ਸੁਣਦੇ ਨੇ, ਹੋਰ ਕੋਈ ਸਰੀਰ ਦਾ ਹਿੱਸਾ ਨਹੀਂ ਸੁਣਦਾ ਪਿਆ, ਇਹੀ ਤੁਹਾਨੂੰ ਪਹੁੰਚਾਉਂਦਾ ਪਿਆ ਅੰਦਰ ਕੀ ਸੁਣਿਆ, ਉਹਨੂੰ ਆਪਣੇ ਅੰਦਰ ਗੁਰ ਪ੍ਰਸਾਦ ਮੇਰੇ ਮਨ ਵਸਿਆ, ਇਹਨੂੰ ਗੁਰੂ ਪ੍ਰਸਾਦ ਕਹਿੰਦੇ ਨੇ, ਜਿਹੜੇ ਉਹਨਾਂ ਦੇ ਬੋਲ ਤੁਹਾਨੂੰ ਦੱਸਦਾ ਪਿਆ, ਜਿਹੜੀਆਂ ਉਹਨਾਂ ਦੀਆਂ ਸਿਫਤਾਂ ਕਰਦਾ ਪਿਆ, ਇਸੇ ਨੂੰ ਗੁਰੂ ਪ੍ਰਸਾਦ ਕਹਿੰਦੇ, ਤੇ ਜ਼ਰੂਰੀ ਤਾਂ ਨਹੀਂ ਕਹਿੰਦੇ ਲੱਡੂ ਬਣਾਓ ਜਿਹੜਾ ਕੱਢ ਕੇ ਡੱਬੇ ਚੋਂ ਇਹਦਾ ਪ੍ਰਸ਼ਾਦ ਅਜੀ ਹੈ, ਲਓ ਜੀ ਲਿਆਓ ਜੀ, ਖੋਣ ਲੱਗ ਜਾਣਗੇ ਇੱਕ ਦੂਜੇ ਕੋਲ, ਪਹਿਲਾਂ ਪਹਿਲੇ ਹੱਥ ਕਰਨ ਲੱਗ ਜਾਣਗੇ, ਇਹ ਰਸ ਵਿੱਚ ਕੱਢਣਾ, ਕਿਵੇਂ ਕੀ ਕੀਤਾ ਕਿਸ ਤਰ੍ਹਾਂ ਕੀਤਾ, ਕੋਈ ਹੈ ਦੁਨੀਆਂ ਤੇ ਕਰਨ ਵਾਲਾ, ਫਿਰ ਇੱਕ ਵਿਚਾਰਾ ਕੋਈ ਹੈ, ਹੈ ਸਾਡੇ ਨਾਲ ਕੀਤਾ ਹੋਇਆ ਕਦੀ ਇਸ ਤਰ੍ਹਾਂ, ਨਹੀਂ ਹੋਇਆ, ਕਿਹਨੇ ਕੀਤਾ, ਜਿਹਨੇ ਕੀਤਾ, ਫਿਰ ਉੱਥੇ ਗੱਲ ਫਿਰ ਮੰਦਰ ਚ ਦਿੱਤੀ ਜਾਣੀ, ਹਮਰਾ ਠਾਕੁਰ ਸਭ ਤੇ ਉੱਚਾ, ਉਹ ਕੰਮ ਕਰਦਾ ਹੈ ਜਿਹੜਾ ਕੋਈ ਦੁਨੀਆ ਉੱਤੇ ਨਹੀਂ ਕਰ ਸਕਦਾ, ਫਿਰ ਉਹਦੀਆਂ ਸਿਫਤਾਂ ਸ਼ੁਰੂ ਹੋ ਜਾਣਗੀਆਂ ਤੁਹਾਡੇ ਅੰਦਰ ਆਪੇ ਹੀ ਸ਼ੁਰੂ ਹੋ ਜਾਣਗੀਆਂ, ਤੁਹਾਨੂੰ ਡਿਪਰੈਸ਼ਨ ਦੇਣ ਦੀ ਲੋੜ ਨਹੀਂ, ਤੁਹਾਨੂੰ ਕੋਈ ਐਸੀ ਕਿਤਾਬ ਪੜ੍ਹਨ ਦੀ ਲੋੜ ਨਹੀਂ ਵੀ ਸਿਫਤ ਕਿੱਦਾਂ ਕੀਤੀ ਜਾਣ, ਨਾ ਅਰਦਾਸ ਦੀ ਨਾ ਸਿਫਤ ਦੀ, ਇਹਦੀ ਕੋਈ ਡਿਪਰੈਸ਼ਨ ਨਹੀਂ, ਇਹ ਆਪਣੇ ਆਪ ਉੱਤੋਂ ਨਿਕਲਦਾ, ਬਣ ਬਣ ਕੇ ਨਿਕਲਦਾ, ਬਸ ਉਦੋਂ ਜੋੜ ਜੋੜਦਾ, ਸੋ ਜੋੜ ਜੋੜੋ ਆਪਣਾ, ਮੈਂ ਪਹਿਲਾਂ ਤੁਹਾਨੂੰ ਗੱਲ ਕਹੀ ਇੱਥੇ ਸਮਝਣ ਵਾਸਤੇ ਆਉਣਾ, ਸਮਝਣ ਵਾਸਤੇ ਆਉਂਦੇ ਹੋ
ਪਰ ਅਸੀਂ ਸਮਝਣ ਵਾਲੇ ਪਾਸੇ ਨੂੰ ਜਾਂਦੇ ਨੇ ਅਸੀਂ ਹੋਰ ਹੀ ਕਿਸੇ ਪਾਸੇ ਚਲੇ ਜਾਂਦੇ ਹਾਂ ਇਹ ਸਮਝੋ ਹੁਣ ਗੁਰੂ ਜੀ ਨੂੰ ਤੇ ਇੱਕ ਆਪਣੇ ਆਪ ਨੂੰ ਸਮਝੋ ਅਸੀਂ ਕੀ ਕਰਦੇ ਹਾਂ ਗੁਰੂ ਜੀ ਨਾਲ ਅਸੀਂ ਕਿੱਥੇ ਤੱਕ ਪਹੁੰਚੇ ਹਾਂ ਗੁਰੂ ਜੀ ਨੂੰ ਕਿੰਨਾ ਯਾਦ ਕਰਦੇ ਹਾਂ ਤੇ ਗੁੱਗੋ ਗੁਰੂ ਜੀ ਨੂੰ ਸਮਝੋ ਕਿ ਸਭ ਤੋਂ ਉੱਚਾ ਇਹ ਹੈ ਕਹਿੰਦਾ ਸੁਣਿਆ ਮੈਂ ਇਹ ਕਿਸ ਤਰ੍ਹਾਂ ਉੱਚੇ ਦੇ ਉਹਨਾਂ ਦੀ ਕੀ ਸੇਵਤਾ ਐਸੀ ਕੀ ਐਸੀ ਕਰਨੀਆਂ ਨੇ ਉਹ ਧਿਆਨ ਨਾਲ ਜਦੋਂ ਤੁਸੀਂ ਥਾਂ ਥਾਂ ਜਾਂਦੇ ਹੋ ਜਗ੍ਹਾ ਜਗ੍ਹਾ ਕਿਤੇ ਸਤਸੰਗ ਉੱਤੇ ਸੁਣਦੇ ਹੋ ਜਦੋਂ ਸੁਣੋਗੇ ਤਾਂ ਉੱਥੇ ਵਿਚਾਰ ਕਰੋ ਯਕੀਨ ਕਰਨਾ ਤੁਸੀਂ ਖੁਦ ਵਾਹ ਵਾਹ ਕਰ ਉੱਠੋਗੇ ਮੈਂ ਇੱਕ ਤੁਹਾਨੂੰ मैं इत्थे बैठनी हां मैं तुहानूं एक बड़ा वधिया सत्संग सुणावां सिख्या हर सत्संग दी सिख्या है पर मैं तुहानूं सुणावां जदों दिल्ली इत्थे ग्रेटर कैलाश जदों मंदर निर्माण दी सेवा इत्थे पहला लगी 95 दे विच बनाया 91 दे विच बनाया जदों ग्रेटर कैलाश ਜਦ ਅਧੂਰਾ ਹੋ ਗਿਆ ਸਿਵਲ ਵਰਕ ਪੇਂਟ ਹੋ ਗਿਆ ਕਾਰਪੇਟ ਲੱਗ ਗਿਆ ਮੈਂ ਗੁਰੂ ਜੀ ਨੂੰ ਕਿਹਾ ਮੈਂ ਕਿਹਾ ਗੁਰੂ ਜੀ ਬੜਾ ਸਾਰਾ ਸਮਾਨ ਚਾਹੀਦਾ ਕਿਚਨ ਦਾ ਬੜਾ ਸਮਾਨ ਸਾਰਾ ਉਹ ਚਾਹੀਦਾ ਫਰਨੀਚਰ ਚਾਹੀਦਾ ਪਰਦੇ ਚਾਹੀਦੇ ਡੈਕੋਰੇਸ਼ਨ ਦਾ ਚਾਹੀਦਾ ਲਾਵਾ ਬੋਰਡ ਚਾਹੀਦੇ ਗੁਰੂ ਜੀ ਦਾ ਅਸੀਂ ਦਰਬਾਰ ਨੂੰ ਸ਼ੁਰੂ ਤੋਂ ਬੜਾ ਸਜਾ ਕੇ ਰੱਖਦਾ ਤੁਸੀਂ ਜਲੰਧਰ ਤੋਂ ਸੰਗਤ ਚ ਕਿਠਾ ਕਰ ਕੇ ਏਦਾਂ ਮੇਰੇ ਮਨ ਵਿੱਚ ਆਇਆ ਮੈਂ ਕਿਹਾ ਪੈਸੇ ਫਿਰ ਇਕੱਠੇ ਕਰਦੇ ਫਿਰਾਂਗੇ ਸਮਾਨ ਗੁਰੂ ਦੇ ਜਵਾਜ ਨਹੀਂ ਦੱਸ ਸਕਦਾ ਜੋ ਚਾਹੀਦਾ ਸੰਗਤ ਨੂੰ ਕਿਹਾ ਜਾਂਦਾ ਮੈਂ ਕਿਹਾ ਜੀ ਜਲੰਧਰ ਤੋਂ ਇਕੱਠਾ ਕਰਕੇ ਭੇਜਣਾ ਸਮਾਨ ਸੰਗਤ ਜੋ ਹੀ ਆ ਇੱਥੋਂ ਮੈਂ ਖਰੀਦਣਾ ਸਾਰਾ ਹਾਲਾਂਕਿ ਮੈਨੂੰ ਪੁੱਛਾ ਤੀ ਵੀ ਹੈ ਪਰਮੇਸ਼ਰ ਕਹਿੰਦਾ ਮੈਨੂੰ ਪੁੱਛਣਾ ਨਹੀਂ ਜੋ ਕਰਨਾ ਆਪੇ ਕਰੀ ਜਾ ਮੈਂ ਇਹਨਾਂ ਦੀਆਂ ਗੱਲਾਂ ਨਹੀਂ ਕਰਨੀਆਂ ਮੈਂ ਸਿਰਫ ਸੰਗਤ ਨਾਲ ਡੀਲਿੰਗ ਕਰਨੀ ਮੈਂ ਹੋਰ ਕੁਛ ਨਹੀਂ ਕਰਨਾ ਠੀਕ ਹੈ ਮੈਂ ਪੁੱਛ ਲਿਆ ਕਹਿੰਦੇ ਅੱਛਾ ਦੋ ਚਾਰ ਦਿਨ ਦੇ ਫਿਰ ਤੈਨੂੰ ਦੱਸਦਾ ਮੈਂ ਹੁਣ ਰੋਜ਼ ਆ ਗੱਲ ਕਰਦਾ ਦੋ ਚਾਰ ਦਿਨ ਨਿਕਲ ਗਏ ਤਾਂ ਗੁਰੂ ਜੀ ਕਹਿੰਦੇ ਸਮਾਨ ਇੱਥੋਂ ਜਲੰਧਰ ਤੋਂ ਇਕੱਠਾ ਕਰਕੇ ਭੇਜਦਾ ਇਹ ਤੂੰ ਇੱਦਾਂ ਕਰ ਇਹ ਤੇਰੀ ਮੈਂ ਗੱਲ ਕਰਾ ਲਾ ਕਰਨ ਸਾਹਿਬ ਤੇ ਜੋ ਤੈਨੂੰ ਸਮਾਨ ਚਾਹੀਦਾ ਨਾ ਇਹ ਕਾਪੀ ਲੈ ਕੇ ਬੈਠੇ ਨੇ ਤੇ ਜੋ ਸਮਾਨ ਚਾਹੀਦਾ ਇਹਨਾਂ ਨੂੰ ਦਿਖਾ ਦਾ ਅੱਗੋਂ ਗੱਲਬਾਤ ਕਰ ਉਹਨਾਂ ਨੂੰ ਫੋਨ ਦਿੱਤਾ ਨਮਸਤੇ ਨਮਸਤੇ ਬਈ ਨਮਸਤੇ ਸਤਿ ਸ਼੍ਰੀ ਅਕਾਲ ਨਮਸਤੇ ਵੱਧ ਤੋਂ ਵੱਧ ਕੋਈ ਪੈਰੀ ਪੈਣਾ ਕਹਿ ਦੇਣਾ ਇਹ ਜੈ ਗੁਰੂ ਤੋਂ ਬਾਅਦ ਚੱਲ ਮੈਂ ਉਹਨਾਂ ਨੂੰ ਯਾਦ ਕਰੀ ਗਿਆ ਸਭ ਸਮਾਨ ਰਖਵਾਇਆ ਬੜੀ ਲੰਬੀ ਲਿਸਟ ਬਣ ਬਣ ਗਈ ਬੜਾ ਟਾਈਮ ਲੱਗ ਗਿਆ ਸਭ ਸਮਾਨ ਰਖਵਾਇਆ ਕਹਿੰਦੇ ਅੱਛਾ ਠੀਕ ਹੈ ਤੈਨੂੰ ਕੁਛ ਦਿਨਾਂ ਬਾਅਦ ਮੈਂ ਤੈਨੂੰ ਦੱਸਾਂਗਾ ਕਦੋਂ ਸਮਾਨ ਭੇਜਣਾ ਇੱਕ ਦਿਨ ਕਹਿੰਦੇ ਆਰਮੀ ਦਾ ਟਰੱਕ ਆਇਆ ਉਹਦੇ ਚ ਸਮਾਨ ਭੇਜਾਂਗਾ ਤੇ ਮੈਂ ਤੈਨੂੰ ਦੱਸਾਂਗਾ ਕਿਹੜੇ ਦਿਨ ਸਮਾਨ ਆਉਣਾ ਚੰਗਾ ਫਿਰ ਇੱਕ ਦਿਨ ਆਇਆ ਥੋੜੇ ਦਿਨ ਨਿਕਲੇ ਕਹਿੰਦੇ ਨੇ ਕੱਲ੍ਹ ਟਰੱਕ ਆਇਆ ਰਾਤੀ 9:15 ਦੇ ਵਿੱਚ ਵਿੱਚ ਤੇਰੇ ਕੋਲ ਪਹੁੰਚ ਗਿਆ ਤੇ ਸਮਾਨ ਧਿਆਨ ਨਾਲ ਦੁਬਾਰਾ ਠੀਕ ਹੈ
ਕੋਈ ਗੱਲ ਹੋਰ ਕੀਤੀ ਸਮਾਨ ਧਿਆਨ ਨਾਲ ਉਤਰਵਾ ਲਿਆ ਮੈਂ ਕਿ ਦੂਜੀ ਵਾਰ ਕਿਹਾ ਮੈਨੂੰ ਪਤਾ ਸੀ ਕਿ ਬਹੁਤ ਸੰਭਾਲਣ ਵਾਲੀਆਂ ਚੀਜ਼ਾਂ ਜਿਹੜੀਆਂ ਉਤਾਰਨੀਆਂ ਰੱਖਣੀਆਂ ਕੱਚ ਦਾ ਸਮਾਨ ਕਰੋਕਰੀ ਹੈ ਫਲਾਵਰ ਪੋਟ ਕੱਚ ਦੇ ਹੈ ਹੋਰ ਬੜਾ ਕੋਈ ਫਰਿੱਜ ਹੈ ਧਿਆਨ ਨਾਲ ਉਤਾਰਾ ਮੈਂ ਕਿਹਾ ਹਾਂ ਜੀ ਗੁਰੂ ਜੀ ਮੈਂ ਧਿਆਨ ਨਾਲ ਉਤਾਰਾ ਫਿਰ ਕੋਈ ਗੱਲ ਕਰਕੇ ਤੀਜੀ ਵਾਰ ਫਿਰ ਕਹਿੰਦੇ ਉਹ ਵੇਖੀ ਇੱਧਰ ਉੱਧਰ ਨਾ ਜਾਈ ਕਿਤੇ ਸਮਾਨ ਧਿਆਨ ਨਾਲ ਉਤਰਵਾ ਲਾ थले उतरी बैठ गया तू कि आ गई असि जावे असली बोल असि जावे गुरु जी ने भेज दिता मैं क्या तेन गुरु ने भेज दिता हूं तरीक सी 3 मार्च चार पता नहीं कि 6 मार्च बच्चों के एनुअल एग्जाम मार्च तक एग्जाम ते बच्चे दो छोटे सी दो थोड़े जो उपर से भी छोटे सी चार मुंडे मेरे चारे छोटे सी इनी समझ वाले नहीं जिम्मेवारी जरा लै सकते वे इनी जिम्मेवारी वाले नहीं सी अजे हुए कि वह अपनी जिम्मेवारी समझ के स्कूल पेपर दे के आ पीछे से निकल जाओ जो मैं तो कहना महाराज निकल देने आए हो तो जान वास्ते थोड़ी आए अस भी आए हैं जब तक मुकम्मल नहीं होता तब तक असं भी उठ के नहीं जाना नहीं मैं उन्हें जाए कुछ जो कह रहा था तो पहला फोन में उतर जाऊंगा इसे काम वास्ते मैं सत्संग शुरू किया सुन लो तुम सुन लो खड़े होकर सुन लो बेचक पर सुन के जायो तो फिर अपने उत्ते लगायो जरा भी किस तरह करना है तो मैं क्या उन्होंने पेपर शुरू है आखिर ले ਤੇ ਪਿੱਛੇ ਘਰ ਦਾ ਹੋਰ ਕੋਈ ਵੀ ਨਹੀਂ ਸਾਡਾ ਹੋਰ ਮੈਂਬਰ ਕੋਈ ਹੈ ਨਹੀਂ ਸੀ ਹੋਰ ਮੈਂ ਕਿਹਾ ਉਹਨਾਂ ਨੂੰ ਕੌਣ ਸਕੂਲ ਭੇਜੇਗਾ ਕੌਣ ਸਵੇਰੇ ਉਠਾਏਗਾ ਉਹਨਾਂ ਨੂੰ ਰੋਟੀਆਂ ਕੌਣ ਬਣਾ ਕੇ ਦੇਵੇਗਾ ਦਿਨ ਭਰ ਪੜ੍ਹਾਈਆਂ ਕੌਣ ਕਰਾਏਗਾ ਇਹ ਸਾਰੇ ਕੰਮ ਕੌਣ ਕਰੇਗਾ ਤੂੰ ਗੁਰੂ ਜੀ ਨਾਲ ਗੱਲ ਕਰ ਲੈਣੀ ਸੀ ਕਹਿੰਦੀ ਮੈਂ ਰੂਟੀਨ ਦੇ ਨਾਲ ਸੇਵਾ ਤੇ ਆਈ ਸੀ ਤੇ ਗੁਰੂ ਜੀ ਗੇਟ ਦੇ ਬਾਹਰ ਖੜੇ तीन को बंदे गलां करते गेट के बाहर रोड के किनारे
मैनू देखिया मैं मथा टेकन अगे हो लगी तो मैनू कहते स्कूटर पिछे बैठे चले ली करो गई कहती मैं तो सोचती कहते दो सूट की करना पड़े किसे देने या की करना मैं लैके आ गया जो वापस आई तो एक ट्रक खड़ा छे सात अठ जने कोई बंदे इन्हां विचे फौजी दे विचे जिते गल्लां कर रहे बाहर खड़े मैं वो थैला जिहा फड़िया तां अगे नूं आई वी गुरु जी आ लिया ही उन्होंने ये भी पूछा मैं मैनूं कुछ कहण दिता इत्थों फड़िया देखो इत्थों कहिंदी मैनूं फड़िया ते गुरु ते जोर बड़ा सी उन्होंने ना चुकिया कहती मेनू ए पुश करके तो सीढ़ी लगी सी ट्रक तो मैं ऐ करके अंदर सीढ़ी चढ़ाता लाल फोल दे चल कहते हम तुम दसो कहती जे थानू इदा कहते इस तरह भेजते तुम की करते मैं तो कुछ भी नहीं बोलता तो कहते मैं भी इसे करके कुछ नहीं बोल सकता मैं आ गई हूं तुम जाना तो गुरु जी जाकर हूं चार बच्चे घर छठे हुए छोटे वाले चार चार बच्चे घर कले पिछे कले कोई जिम्मेवारी वाला बंदा नहीं किसी नु कह के नहीं आए मेरे घर का ख्याल बिलकुल कुछ नहीं किया चुप करके उठी पता नहीं भेज देना दिल्ली उठी आ गई सारी तैयारी करने लग पे 24 दिन लगे 24 दिन लगे 24 दिन तैयारी करने तो बाद मैं गुरु जी ने पूछा मैं गुरु जी सारी तैयारी हो गई आंटी का की करना है कहते जेडी भी ट्रेन च बिठाएगा मैं दस दे इन स्टेशन तो लैके घर छड़ देना 24 दिन बाद जो भेजा इन देर एग्जाम सारे खत्म हो गए चार बच्चों की पढ़ाई का सवाल घर का पूरा ख्याल का सवाल बड़े सवाल दरवाजे सवाल ताइ उठ के जाने आते सब से आते पर आप जो सीखने की कोशिश करा तो कल ये ख्याल जो फिर तंग नहीं करेंगे फिर अगों की होगा वो फिर तेजे होगा 24 दिन बाद भेजा तो मैं जो ट्रेन च बिठा तो मैं क्या घर जाके ना जाते मैं फोन करी कि मैं ठीक ठाक पहुंच गई तो मैं फोन आया होगा क्योंकि पिछले तुम पता की होया मैं जी नहीं की होना बच्चे छोटे है शरारती ज्यादा ने तोड़ फोड़ किए होगी कोई नुकसान किए होने स्कूल ही नहीं गए होने होर की करना है कहते सुनो तो सही मैं दसो कहते रोज गुरु जी सवेरे आते 6:30 बजे उन्होंने उठाते कहते फटाफट मुंह धोवो तो कपड़े पाओ स्कूल ड्रेस पाओ वो पा ले तो उन्होंने कहना एक नू तेन ए क्वेश्चन आएंगे तेन ए क्वेश्चन आएंगे तेन ए आएंगे जेडे मैं दसे कापी किताब ले लो रस्ते च पढ़ते जाओ जाके तो पेपर लिख लिया हम ध्यान सुनना ध्यान हम कितने अपना जाना कि गुरु मगर किस तरह रखिया करता है असि गुरु जी के चरणों में बैठे हाँ वो साडे पिछे बैठा रखिया करता है सानू नहीं पता ना घर वाले नहीं पता था ना मैं पता असि दोनों मियां बीबी उन्होंने मां बाप असि दिल्ली बैठे सानू पता नहीं पिछे की हो गया वो तो जाके पता लगा फिर दोपहर में आ जाते असि गुरु जी हां भाई तू की करके आया तू की लेके आया वो डरते बोलते नहीं होंगे ते गुरु ने आपे नंबर डाल देने चल तेरे इन्ने नंबर तेरे इन्ने नंबर तेरे इन्ने नंबर तेरे इन्ने नंबर चार आ दिन नंबर ना आए और मुंडे दसदे कहिंदे जी उन्ने ही नंबर आए जिन्ने गुरु जी बोल देंगे फिर दो वड्डियां नाल ले लेना
ਸਤਸੰਗ ਖਤਮ ਹੋਇਆ ਕਹਿੰਦੀ ਮੈਂ ਚਲੇ ਗਈ।
जान मेरी कहती मुठ च आई हुई तो मैं क्या आज हम तैयारी कर रहा है मार खान की पता नहीं की होना कहती मैं कई वेख्या बार जी मैं ताला खोलिया तो मैं अपने अंदर चली गई जाके बह गई तो मेरे दिमाग दे विच इक्को गल मैं क्या गुरु जी जे बिठाया सी ते हुण संभालना भी सब कुछ सी घर दे वाले नूं पता लग गया भी आ गए ने कहे तुहाडा दरवाजा खुल गया ते आ गए तुहाडे घर वाले उठिया अंदर आया चुप करके ओह पानी लै के आया कहिंदा मैं पी लिया पानी कहते मैं चाह बना के लिया कहते चाह भी पी ली है गुआढ़िया ने मैं पिला दी तो कहते अंदर बैठा भी तो गुरे में बैठे चेते करी कुछ नहीं बोले एक वर्ड नहीं बोलिया मैंने पूछा नहीं तू कितों आई है कितने मैं आप सब आख्या मैं सत्संग से गई सी उथे फिर जो मैं देरी हो गई थोड़ा जा अगो कहता कोई गल नहीं देरी हो गई कोई गल हम देखो ए गुरु महाराज की करनिया जब सब कुछ आप इतने आने बदलाने वास्ते अपने आप में कुछ करवाने वास्ते आने हैं ऐसे सारे काम पता है असि वो काम करवाने आने जेड़ा कि नहीं होंगे तो जे बैठे रहोगे तो पिछे घर में कुछ हो देने ਵਿਗੜਿਆ ਅਪਣੇ ਵਿਗਾੜ ਦਾ ਹੀ ਸੁਆਰਨ ਵਾਸਤੇ ਆਉਂਦੇ ਆ ਤੇ ਜੇ ਉਹਨਾਂ ਦੇ ਸ਼ਰਨ ਵਿੱਚ ਬੈਠੇ ਆ ਤੇ ਫਿਰ ਉਹ ਵਿਗਾੜ ਦੇਣਗੇ ਜਾਂ ਵਿਗੜਨ ਦੇਣਗੇ ਪਿੱਛੇ ਅੱਛਾ ਜੀ ਹੁੰਦਾ ਐਵੇਂ ਨਾ ਡਰਿਆ ਕਰੋ ਐਵੇਂ ਨਾ ਘਬਰਾਇਆ ਕਰੋ ਇਹ ਕਿਆ ਕਰੋ ਹਮਰਾ ਠਾਕੁਰ ਸਭ ਦੇ ਉੱਚਾ ਬਹੁਤ ਉੱਚਾ ਹੈ ਬਹੁਤ ਸਿਆਣਾ ਹੈ ਉਹਨੂੰ ਸਭ ਪਤਾ ਹੈ ਉਹ ਸਭ ਜਾਣਦਾ ਹੈ ਵਿਣ ਬੋਲਿਆ ਸਭ ਕੁਛ ਜਾਣਦਾ ਸਿਸ ਆ ਕੇ ਟੀਚੇ ਅਗਲਾ ਸਭ ਕੁਛ ਜਾਣਦਾ ਜਦ ਸਭ ਕੁਛ ਜਾਣਦਾ ਹੈ ਤਾਂ ਫਿਰ ਫਿਕਰ ਕਾਹਦਾ ਫਿਕਰ ਉਸ ਬੰਦੇ ਦਾ ਕਰਿਓ ਕਿ ਜਿਹੜਾ ਤੁਹਾਡੇ ਬਾਰੇ ਕੁਛ ਨਹੀਂ ਜਾਣਦਾ ਉਹ ਕੁਛ ਨਹੀਂ ਕਰ ਸਕੇਗਾ ਉਹ ਦੂਰ ਬੈਠਾ ਚਾਹੇ ਚਾਰ ਦਰਵਾਜ਼ੇ ਤੇ ਦੂਰ ਬੈਠਾ ਫਿਕਰ ਉਹਦਾ ਕਰਦਾ ਕਿ ਇਹਨੂੰ ਤਾਂ ਪਤਾ ਹੀ ਨਹੀਂ ਲੱਗਣਾ ਤਾਂ ਮੇਰੇ ਨਾਲ ਕੀ ਹੋ ਜਾਣਾ ਤੇ ਕਿਤਾ ਸੰਭਾਲ ਜਾਣਾ ਇਹਨਾਂ ਦੇ ਨਾਂ ਦੇ ਉੱਤੇ ਇਹਨਾਂ ਦੇ ਉੱਤੇ ਫਿਕਰ ਨਾ ਕਰਿਆ ਕਰ ਇਹਨਾਂ ਦੇ ਦਿੰਦਿਆਂ ਬੇਸ ਖੌਫ ਹੋ ਕੇ ਸਬਰ ਨਾਲ ਬੈਠੇ ਰਿਹਾ ਇਹਨਾਂ ਦੀ ਯਾਦ ਵਿੱਚ ਜਾਓ ਨਹੀਂ ਤਾਂ ਤਾਂ ਹੁੰਦਾ ਤੇ ਅਰਦਾਸ ਕਰਦਾ ਮਹਾਰਾਜ ਮੈਂ ਸੁਣ ਕੇ ਜਾਣਾ ਸਭ ਕੁਝ ਤੁਹਾਡਾ ਸਤਸੰਗ ਪੂਰਾ ਕਰਕੇ ਜਾਣਾ ਮੈਨੂੰ ਰਾਇਤ ਤੇ ਮੈਨੂੰ ਮੁੱਕੀ ਗਾਣਾ ਬੋਲ ਗਈ ਕੋਈ ਬਾਤ ਜੈਸੀ ਗੁਰੂ ਪਾਦੋ ਮਾ ਪਾਦੋ ਕੋਈ ਕਰੇ ਜਾਓ ਡਾਲ ਦੋ ਪਾਦੋ ਲੰਗਰ ਜਿਹੜੇ ਵੀ ਬਣਾਉਂਦੇ ਹੋ ਤੁਸੀਂ ਸਾਰੇ ਮੇਰੇ ਕੋਲ ਧਿਆਨ ਧਿਆਨ ਨਾਲ ਸੁਣ ਲਓ ਆਹੀ ਗਲਤੀਆਂ ਨਹੀਂ ਕਰਦੀਆਂ ਅਸੀਂ ਮੇਰੀ ਆਂਟੀ ਨੇ ਸਾਰੀ ਉਮਰ ਲੰਗਰ ਬਣਾਇਆ ਠੀਕ ਸਾਰੇ ਜਾਣਦੇ ਨੇ ਇੱਕ ਇੱਕ ਚੀਜ਼ ਦਾ ਉਹ ਟੇਸਟ ਦੇਖ ਕੇ ਫਿਰ ਭੇਜਦੇ ਸੀ ਉਹ ਲੰਗਰ ਤੇ ਗੁਰੂ ਜੀ ਨੇ ਕਦੇ ਵੀ ਇਹ ਨਹੀਂ ਕਿਹਾ ਵੀ ਝੂਠਾ ਹੈ ਝੂਠਾ ਕਰ ਦਿੱਤਾ ਹੈ ਝੂਠਾ ਇਦਾਂ ਨਹੀਂ ਹੁੰਦਾ ਐਵੇਂ ਤੁਹਾਡੀ ਕਹਿਣ ਨਾਲ ਝੂਠਾ ਨਹੀਂ ਹੋ ਜਾਣਾ ਤੁਹਾਡੇ ਕਹਿਣ ਨਾਲ ਝੂਠਾ ਨਹੀਂ ਹੋ ਜਾਣਾ ਇਹ ਪਤਾ ਨਹੀਂ ਕਿਹੜੀਆਂ ਕਿਤਾਬਾਂ ਪੜ੍ਹਦੇ ਹੋ ਜਿਹਦੇ ਵਿੱਚ ਝੂਠ ਲਿਖ ਦਿੱਤੇ ਝੂਠਾ ਨਹੀਂ ਹੋਣਾ ਉਹ ਕੀ ਕਰਦੇ ਸੀ ਜੇ ਚਾਰ ਆਈਟਮ ਚਟਣੀ ਪਾ ਕੇ ਸੀ ਨਾ ਉਹਨੇ ਚਾਰ ਚਮਚ ਰੱਖ ਲੈਣੇ ਇੱਕ ਚਮਚ ਨਾਲ ਦੇਖਣਾ ਉਹਨੂੰ ਸਿੰਕ 'ਚ ਸਿੱਟ ਦੇਣਾ ਦੂਜਾ ਚੁੱਕਣਾ ਦੂਜੀ ਚੀਜ਼ ਦੇਖਣੀ ਕਿੱਥੇ ਝੂਠਾ ਹੋ ਗਿਆ ਤੇ ਕਈ ਕਹਿੰਦੇ ਤੁਸੀਂ ਪਹਿਲਾਂ ਖਾ ਗਏ ਤੇ ਜਿਹੜਾ ਅਨਾਜ ਲਿਆ ਕੇ ਬਣਾਇਆ ਜਿਹੜੀ ਸਬਜ਼ੀ ਲਿਆ ਕੇ ਬਣਾਈ ਤੁਹਾਡੇ ਤੋਂ ਪਹਿਲਾਂ 20 ਬੰਦੇ ਜਿਹੜੇ ਉਹਨੇ ਜਾ ਕੇ ਖਾ ਚੁੱਕੇ ਨੇ ਤੁਸੀਂ ਉਹ ਚੀਜ਼ ਬਣਾਈ ਤੇ ਜਿਹੜੇ 20 ਬੰਦੇ ਪਹਿਲਾਂ ਹੀ ਜਾ ਕੇ ਖਾ ਚੁੱਕੇ ਨੇ ਹੁਣ ਉੱਥੇ ਦੱਸੋ ਕੀ ਕਰੋਗੇ ਖੱਟਾ ਹੋ ਜਾ ਮੈਂ ਉੱਪਰ ਆ ਗਈ ਜੀ ਨਾ ਕੀ ਕਰੋਗੇ ਹਮੇਸ਼ਾ ਲੰਗਰ ਨੂੰ ਪਹਿਲਾਂ ਚੈੱਕ ਕਰ ਲਓ ਗੁਰੂ ਜੀ ਨੂੰ ਭੋਗ ਲਗਵਾਣਾ ਤੇ ਸੰਗਤ ਨੂੰ ਵੀ ਖਵਾਣਾ ਫਿਰ ਇਹ ਜੇ ਕੰਮ ਨਾ ਹੋ ਜਾਣ ਉਧਰ ਸੰਗਤ ਦੇ ਬਿਨਾ ਨਮਕ ਤੋਂ ਅੰਦਰ ਨਾ ਜਾਂਦਾ ਹੋਵੇ ਉਹ ਤਾਂ ਫਸ ਗਿਆ ਮੈਂ ਕਹਿੰਦਾ ਯਾਰ ਚੰਗੇ ਫਸ ਗਏ ਇੰਨਾ ਨਾ ਖਾ ਹੁੰਦਾ ਤਾਂ ਛੱਡ ਹੁੰਦਾ ਬਿਲਕੁਲ ਸਹੀ ਚੈੱਕ ਕਰਕੇ ਭੇਜਿਆ ਕਰੋ ਭੀਲਣੀ ਨੇ ਏਡੀ ਵੱਡੀ ਐਗਜ਼ਾਮਪਲ ਪੇਸ਼ ਕਰਕੇ ਦੁਨੀਆ ਦੇ ਉੱਤੇ ਦੇ ਦਿੱਤੀ ਪਤਾ ਸਾਰਿਆਂ ਨੂੰ ਆ ਪਰ ਕੋਈ ਮੰਨਦਾ ਨਹੀਂ ਇੱਕ ਇੱਕ ਬੇਰ ਪਹਿਲਾਂ ਆਪ ਦੰਦ ਮਾਰ ਕੇ ਚੈੱਕ ਕਰਦੀ ਸੀ ਕਿ ਕੌੜਾ ਹੈ ਫਿੱਕਾ ਹੈ ਤੇ ਮਿੱਠਾ ਹੈ ਤੇ ਜਿਹੜਾ ਮਿੱਠਾ ਹੁੰਦਾ ਸੀ ਤਾਂ ਉਹ ਦਿੰਦੇ ਸੀ ਤੇ ਮਹਾਰਾਜ ਹੱਸਦੇ ਖਾਂਦੇ ਤੇ ਖੁਸ਼ ਹੁੰਦੇ ਸੀ ਕਹਿੰਦੇ ਪਿਆਰ ਹੋਵੇ ਤੇ ਇਹੋ ਜਿਹਾ ਕਿਤੇ ਫਿੱਕਾ ਬੇਰ ਮੂੰਹ ਨਾ ਚੱਲ ਜਾਏ ਕਿਤੇ ਕੌੜਾ ਬੇਰ ਮੂੰਹ ਨਾ ਚੱਲ ਜਾਏ ਇੰਨਾ ਪ੍ਰੇਮ ਹੈ ਇੰਨਾ ਪ੍ਰੇਮ ਤੁਹਾਡੇ
अपने प्यार वाली गल कर कोई प्रेम नहीं है सोच करके और पहला वर्ताण तो पहला गर्म करो भोग लाने तो पहला पहला गर्म करो खूब सारा गर्म करो फिर उस भोग की थाली बना के भेजो फिर लंगर शुरू होना ताकि गर्म गर्म लंगर संगत पहुंचे गर्म थोड़ा जहा खाना तो स्वाद सेवा करनी है प्रेम भाव चाहिए प्रेम भाव की कहना खुश हो अगला आनंद हो जाए उन्होंने स्वाद आ जाए ये प्रेम भाव इन्हू कहते मावा दिंदियां ना रोटी बना के परौंठे बना के करके पहला तो मावा की कर दिया सी चौपड़ चापड़ के करके फुलका फट के ऐ बैठा कर दिया सी ते फिर ऐ थाली च रख दिया सी आ उहदे च के प्रेम पांदियां सी नाल कहदियां सी आ लो बच्चा खा ते आनंद विच रह ए प्रेम भाव चाहिए एवं फालतू चक्करां दे विच पै के तां खराब नहीं करदा पिछला भूल जाओ अगला ना चेते ना रहे तो पिछला बोल दो अंकल हर महीने में एक दफा हाजिरी हमारे लिए ठीक है कि नहीं हम तो तभी पक्के होंगे ना और प्रॉमिस करके जाओ पहला प्रॉमिस ता करा कि मेरे हाथ का खेल ये गुरु जी का खेल गुरु जी के हाथ में है सो महाराज के मैं भी कमा कर दास करा ना किसी भी करो भेजो महाराज मैं तो उन्होंने का भेजे मैं तो उन्होंने का गुलाम हूं वो मन जो मन उन्होंने इशारा रखे पे देना जो इशारा करता वही करना मेरी लाइफ भी तुझे पर देख रहा पढ़ के देख लो तुम आपे समझ आ रहा मैं अपनी मर्जी नहीं कर सकता मैं नहीं कर सकता चलो वेदे तो तुम सत्संग सुन रहा मेरी मर्जी नहीं चल रही हूँ मैं रहते एक सत्संग सुना देता हूँ एक मिनट पहले मुझे भी कुछ सुना दें ये आज अंकल आए हैं ना एक लड़का हमारे साथ नया नया जुड़ा उसको बड़ा जोश था मुझे रघुवीर अंकल से बात करा दो मुझे रघुवीर अंकल से मिलवा दो दीदी रघुवीर अंकल को बुला दो रघुवीर अंकल से मैंने फोन पे बात भी करवा दी रघुवीर अंकल को सत्संग के लिए भी बुला लिया लेकिन उसके भागों में नहीं था वजह बनी वो खुद ही नहीं आया नहीं वो आया ही नहीं वो ब्लेसिंग्स परिवार ही छड़ गया ताड़िया को हम अभी मुंह पर जेड़ा टोकने ते टोकने गलत बातें कौन तुझे सुनाओ अच्छा ये हम मर्जी की गल कर रहा था सुन रहा था यहाँ से मैं दे दूंगी अब हाँ हो जाओ आराम से जय गुरु जी बेटी डलवा दिया ना तुम ये मेरे को दे दो जय हो मेरे मालिक चलो शुरू करो